प्राइम एशिया टैलीविजन वेख रहे समुचे दर्शकों नूं दविंदर सिंह बैनीपाल वल्लों प्यार अते अदब सहित सत श्री अकाल। प्राइम टाइम विद बैनीपाल विच तुहाडा सभनां दा हार्दिक स्वागत है। दोस्तों, अज असी माण महसूस कर रहे हाँ कि अज असी उस अदबी शायर नूं उस शख्सियत नूं तुहाडे रूबरू करन जा रहे हाँ जिस नूं समुचा पंजाब ही नहीं सगों जिथे किते भी पंजाबी जां भारती वसदे ने बड़ा माण सत्कार अते अदब पेश करते ने। यह अदब यह माण यह सत्कार किसी किसी के हिस्से आया करता है। अज जिस शख्सियत की मैं तुहाडे नाल गलबात करवानी है वह अपने आप दे विच एक बहुत वड्डा नाम इस तरह का नाम है जिथे हर कोई जाना लोचदा ते सोचदा तां है पर यह मुकाम किसी किसी के हिस्से आया करता है। कहिंदे उठ जगा दे मोमबत्तियां, उठ जगा दे मोमबत्तियां, इत्थे तां वगदियां रहणियां पौणा कु पत्तियां। चार क बंदे रख लै मोढ़ा देण लई, इन्ना सच ना बोल कि कल्ला रह जावें। बहुत सारिया इस तरह दे रचनावां जिहड़ियां बहुत सारे लोगों नूं ये नहीं पता कि उस शख्स दियां लिखियां हुई उन्होंने लगदियां ने कि लोक गथावां ते लोक रचनावां बन के रह गईयां ने, क्योंकि उन्हां दे हिस्से आया जिसका नाम है तुहाडा अपना सुरजीत पात्र। डॉक्टर सुरजीत पात्र जी साडे मेहमान ने, उन्होंने खुलियां गल्लां बातां कीतियां जाणगियां। पात्र साहब स्वागत है तुहाडा जी। बहुत बहुत बैनीपाल शुक्रिया तुहाडा और प्राइम एशिया के सारे दर्शकों नूं मेरे वल्लों बहुत प्यार और सत्कार। पात्र साहब, बहुत सारे शायर ने, बहुत सारे कवि ने, वो लिखते ने, सालां बद्धी लिखते रहिंदे ने, ये माण सत्कार ये रुतबा ये हासिल नहीं कर पाते। की लगता है कि तुहाडे हिस्से जिहड़ा माण सत्कार आया इन्ना वो क्यों नहीं? बहुत कवियां नूं मैं समझदा कि पंजाब दी धरती कवियां नूं प्यार करती है जी। बहुत कवि पंजाब दे हिरदे च वसदे ने जी। तो मैं अपने आप नूं तुहाडे बोल मेरे लिए जानी तुहाडे बोल मेरे लिए कीमती ने, तुसीं मेरे लिए वाक कहा तो मैं शुक्रगुजार हाँ तुहाडा भी और जिहड़े मैनूं प्यार करदे आ मेरी शायरी नूं प्यार करदे उहनां सभनां दा मैं शुक्रगुजार हाँ। पात्र साहब, तुसीं संखेप दे विच गल मुका दित्ती है जी। ये दर्शक साढ़े जानते हैं कि भावें लिखते हैं उन्होंने किताबों की कोई गिणती नहीं, हर बारे पांच पांच सत सत किताबा आदि ने, तुहाडी किताबों की गिणती भी इन्नी कोई नहीं है जिन्निया असी वेखते हैं कि किताबा लिख लिख भरिया जाता है। किताबा कई बार साढ़े तक पहुँचदियाँ ने, सारी किताब पढ़ के शायद एक अद्धी गज़ल या एक अद्धी रचना ये गले के हेठ उतारना पैंदा, चलो मेहनत की है, रात झोंकिया हो गई, चलो एक अद्धी ठीक है। की महसूस करते हो जिहड़ा अज साहित्य रचिया जा रहा है, कदे तुहाडे भी हिस्से इस तरह दी किताबां आउंदियां ने जिसनों पढ़ के लगता होवे नहीं? इस तरह मतलब मैं जिद्दां हुण जिवें सोचा कि मैं जदों पहला पड़ा किसी भी लेखक का पाठक होण तो हुंदा जी, तो मैं भी जिस तरह किताबां दा मैनू प्यास लगी हुई सी जी, कविता दी त्यार लगी हुई सी जी, तो मैं अपनी कॉलेज लाइब्रेरी चों पता नहीं किन्ने कवि पढ़े, बाबा बलवंत, हरभजन सिंह, ईश्वर चित्रकार, मोहन सिंह, अमृता प्रीतम जी, उस तो पिछे सूफिया का कलाम किस्साकार, उस तो गुरबाणी का इलाही गायन, कि ये मैं समझा कि ये सारा कुछ वजूद मेरे वजूद विच मैं उन्हें रचाउण दी समाउण दी कोशिश की जी। तो साढ़े युग च आ के कुछ हुण इदां हो गया कि जिहड़े पबलिशर वो प्रिंटर बन के रह गए, कि पबलिशर एक ब्रांड नेम हुंदा जिहड़ा कहिंदा कि ये किताब मैं छापी आ और मैं इहदा जामन हाँ कि ये वधिया किताब आ, पर हुण इदां साढ़े कोई भी प्रकाशक इदां नहीं रह गया जी, कि वह इदां हो गया कि तुसीं पैसे दिओ ते कोई भी किताब छपा लो। सो उस करके थोड़ा जिहा पंजाबी दे प्रकाशन च, शायद बाकी भाषावां दे प्रकाशन च भी इदां होवे, पर जो असी देखिया कि पंजाबी दे प्रकाशन च होया कि बहुत सारियां बहुत सारा साहित बहुत सारियां कहानियां कवितावां आ रहियां जिहड़ियां तुहाडा दिल हुंदा कि इह शायद थोड़े चिर होर इंतजार कर लैंदा चंगा सी इहो लेखक जां कवि तां इह चंगा हुंदा। सो इस जिवें असीं कहने कि भी एक फेवर एंड फेवर पर प्रकाशक सीगे, तो उन्होंने टी एस एलियट नूं अपना
जज रखिया सीगा जी कि कोई किताब उहदे कोल जाणी उहने कहना भी हाँ ये छपण जोगा तां उहनां ने छापनी सो कुछ इदां दी जरूरत है पंजाबी प्रकाशन ते वी इहो जिहे फैसले लैण दी जरूरत है। हुण बीते दिनी पंजाब सरकार वल्लों तुहाडे मोढ़िआं दे उत्ते इक होर अहम जिम्मेवारी भार पाया गया। असीं वेखदे हां बहुत सारे कलाकार ने जिन्हां लोकां दे लिखे उह गीत गाउंदे ने जिहो जिहा कूड़ कवाड़ दर्शकां दी कचहरी दे विच पेश कीता जा रिहा है, ਇਹ ਮੇਰੇ ਖਿਆਲ ਦੇ ਵਿੱਚ ਇੱਕ ਪੰਜਾਬੀ ਮਾਂ ਬੋਲੀ ਦੇ ਮੱਥੇ 'ਤੇ ਕਲੰਕ ਵਰਗੀ ਗੱਲ ਹੈ ਜੀ। ਤੁਹਾਡੇ ਕੋਲ ਜ਼ਿੰਮੇਵਾਰੀ ਆਈ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੀ ਤਵੱਕੋ ਕਰੀਏ ਜੀ? ਦੇਖੋ, ਜਦੋਂ ਦਾ ਮਿਊਜ਼ਿਕ ਇੰਡਸਟਰੀ ਨੂੰ ਕਹਿਣ ਲੱਗਿਆ ਕਿ ਮਿਊਜ਼ਿਕ ਇੰਡਸਟਰੀ ਜੀ, ਔਰ ਇਹ ਵਪਾਰੀਆਂ ਦੇ ਹੱਥਾਂ ਵਿੱਚ ਆ ਗਿਆ ਜੀ, ਔਰ ਉਹੀ ਫੈਸਲਾ ਕਰਦੇ ਆ ਕਿ ਕਿਹੜਾ ਗੀਤ ਚੱਲੂਗਾ ਕਿਹੜਾ ਨਹੀਂ ਚੱਲੂਗਾ, ਸਾਡੇ ਵੱਡੇ ਵੱਡੇ ਸਿੰਗਰ ਜੇ ਕੋਈ ਲੈ ਕੇ ਵੀ ਜਾਣ ਵੀ ਆਹ ਮੈਂ ਗੀਤ ਗਾਉਣਾ ਕਹਿੰਦੇ ਨਹੀਂ ਜੀ ਇਹ ਨਹੀਂ ਚੱਲਣਾ, ਕਿ ਇੱਕ ਜਿਹੜੀ ਕਲਾਕਾਰ ਜਾਂ ਗਾਇਕ ਉਹਨਾਂ ਦੀ ਕਈ ਜਗ੍ਹਾ ਕਈ ਥਾਂ ਆਪਣੀ ਪਸੰਦ ਵੀ ਖਤਮ ਹੋ ਗਈ, ਸ਼ਾਇਦ ਉਹਨਾਂ ਨੂੰ ਆਪ ਵੀ ਖੁਦ ਸ਼ਰਮ ਆਉਂਦੀ ਹੋਵੇ ਸੰਗ ਕਿ ਅਸੀਂ ਚੀਜ਼ਾਂ ਕੀ ਗਾ ਰਹੇ ਹਾਂ। ਪਰ ਹੁੰਦਾ ਕੀ ਹੈ ਕਿ ਜਿਹੜੀ ਹਰਮਨ ਪਿਆਰੇ ਹੋਣਾ, ਇੱਕ ਤਾਂ ਬੰਦਾ ਕਲਾ ਦੇ ਜ਼ੋਰ ਨਾਲ ਹੁੰਦਾ, ਦੂਸਰਾ ਹੁੰਦਾ ਕਿ ਜਿਹੜੀ ਅਸੀਂ ਕਹਿੰਦੇ ਕਿ ਜਿਹੜੇ ਮਨੁੱਖੀ ਮਨ ਦੀਆਂ ਕੁਛ ਕਮਜ਼ੋਰੀਆਂ ਨੇ ਜਾਂ ਜਿਹਨੂੰ ਅਸੀਂ ਕਹਿੰਦੇ ਕਿ ਮਨੁੱਖੀ ਬਿਰਤੀਆਂ ਨੇ, ਪ੍ਰਕਿਰਤਿਕ ਬਿਰਤੀਆਂ ਨੇ, ਉਹਦੇ 'ਚ ਇੰਗੇਜ ਹੋਵੇ ਜਾਂ ਕੋਈ ਤੁਸੀਂ ਇੱਕ ਵਾਇਲੈਂਸ ਦਿਖਾਉਂਦੇ ਹੋ, ਅਤੇ ਉਹ ਇੱਕ ਚੜ੍ਹਾਈ ਤੋਂ ਡਿੱਗਣ ਵਾਂਗ ਹੁੰਦੀਆਂ, ਚੜ੍ਹਾਈ ਚੜ੍ਹਨੀ ਮੁਸ਼ਕਲ ਹੁੰਦੀ ਹੈ। ਕਲਾ ਦੇ ਜ਼ੋਰ 'ਤੇ ਹਰਮਨ ਪਿਆਰੇ ਹੋਣਾ ਮੁਸ਼ਕਲ ਹੁੰਦਾ, ਲੇਕਿਨ ਇਹੋ ਜਿਹੀ ਚੀਜ਼ਾਂ 'ਤੇ ਤੁਸੀਂ ਮਤਲਬ ਬਹੁਤ ਖਾਸ ਕਰਕੇ ਨੌਜਵਾਨਾਂ ਨੂੰ ਤੁਸੀਂ ਬਹੁਤ ਜਲਦੀ ਗੁੰਮਰਾਹ ਕਰ ਲੈਂਦੇ ਹੋ। ਸੋ ਉਸ ਸਾਰੇ ਕੁਛ 'ਚ ਸਿਰਫ ਉਹਨੂੰ ਆਪਣਾ ਇੱਕ ਕਮਾਈ ਲਈ ਕਿ ਕਦਰਾਂ ਕੀਮਤਾਂ ਭੁੱਲ ਕੇ ਸਿਰਫ ਕਮਾਈ ਦੀ ਖਾਤਰ ਜੋ ਜਿਹੋ ਜਿਹਾ ਸਾਡਾ ਸੰਗੀਤ ਪ੍ਰੋਡਿਊਸ ਹੋ ਰਿਹਾ ਉਹ ਸਾਡੇ ਸਾਰਿਆਂ ਲਈ ਬੜੀ ਦੁੱਖ ਦੀ ਗੱਲ ਆ। ਔਰ ਬਹੁਤ ਵਾਰੀ ਸੋਚਿਆ ਜਾਂਦਾ ਕਿ ਇਹਦਾ ਕੀ ਕੀਤਾ ਜਾਵੇ, ਕਈ ਵਾਰ ਸਰਕਾਰ ਨੇ ਇੱਦਾਂ ਮੀਟਿੰਗਾਂ ਵੀ ਕੀਤੀਆਂ ਕਿ ਕੋਈ ਸੈਂਸਰ ਬੋਰਡ ਬਣੇ ਜਾਂ ਕੋਈ ਪ੍ਰੈਸ਼ਰ ਗਰੁੱਪ ਹੀ ਬਣੇ ਦਾਨਿਸ਼ਵਰਾਂ ਦਾ, ਜਿਹੜੇ ਯਾਨੀ ਘੱਟ ਤੋਂ ਘੱਟ ਰਿਵਿਊ ਕਰਿਆ ਕਰਨ ਵੀ ਇਹ ਚੀਜ਼ ਬਹੁਤ ਬੁਰੀ ਹੈ, ਕਿ ਉਹਨੂੰ ਉਹਦਾ ਇੱਕ ਉਹ ਮਹੀਨੇ ਬਾਅਦ ਜਾਂ ਕੁਛ ਚਿਰਾਂ ਬਾਅਦ ਸਾਰੇ ਕੁਝ ਰਿਵਿਊ ਕਰਕੇ ਲਿਖੇ ਕਿ ਪੰਜਾਬੀ ਭਾਈਚਾਰੇ ਲਈ ਇੱਕ ਬਹੁਤ ਸਮਝ ਲਓ ਕਿ ਸਾਡੇ ਲਈ ਸੰਗ ਵਾਲੀ ਸਾਡੇ ਲਈ ਨਮੋਸ਼ੀ ਵਾਲੀ ਗੱਲ ਹੈ। ਸੋ ਕੀ ਉਹ ਸੈਂਸਰ ਬੋਰਡ ਬਣੇ ਜਾਂ ਕੋਈ ਇੱਦਾਂ ਦਾ ਸਾਡਾ ਪ੍ਰਭਾਵ ਪੈਦਾ ਕਰਨ ਵਾਲੀ ਕੋਈ ਗਰੁੱਪ ਹੋਵੇ, ਸੋ ਇਸ ਗੱਲ ਬਾਰੇ ਬਹੁਤ ਗੰਭੀਰਤਾ ਨਾਲ ਵਿਚਾਰ ਅਸੀਂ ਖਾਸ ਪਿਛਲੇ ਦਿਨਾਂ 'ਚ ਇਹਨੂੰ ਬਹੁਤ ਸੋਚਿਆ ਗਿਆ, ਕਿਉਂਕਿ ਇਹ ਹਰ ਪਾਸਿਓਂ ਇਹਦੀ ਆਵਾਜ਼ ਆਈ। ਤੋ ਕਈ ਵਾਰ ਇਹ ਵੀ ਹੋਇਆ ਕਿ ਕੁਛ ਗੱਲਾਂ ਪੰਜਾਬ ਸਰਕਾਰ ਦੇ ਬੱਸ ਤੋਂ ਬਾਹਰ ਦੀਆਂ ਨੇ, ਕਿ ਕੋਈ ਦਿੱਲੀ ਰਿਕਾਰਡ ਕਰਦਾ ਵੀਡੀਓ 'ਤੇ ਪਾ ਦਿੰਦਾ, ਔਰ ਇੰਟਰਨੈਟ ਇੱਕ ਸਮਝ ਲਓ ਕਿ ਬਹੁਤ ਖੁੱਲ੍ਹੀ ਆਮ ਸ਼ਾਮਲਾਤ ਵਰਗੀ ਚੀਜ਼ ਹੋ ਗਈ ਹੈ ਨਾ, ਅਤੇ ਉਹਦੇ ਕਰਕੇ ਹੈ ਕਿ ਉਹਨੂੰ ਪੂਰੀ ਤਰ੍ਹਾਂ ਕੰਟਰੋਲ ਕਰਨਾ ਤਾਂ ਬਹੁਤ ਮੁਸ਼ਕਲ ਲੱਗ ਰਿਹਾ, ਲੇਕਿਨ ਬਹੁਤ ਫਰਕ ਪੈ ਸਕਦਾ। ਅਤੇ ਦੂਜਾ ਅਸੀਂ ਸੋਚਿਆ ਕਿ ਅਸੀਂ ਇੱਕ ਸਮਾਨ ਅੰਤਰ ਆਪਣੀ ਵੀ ਨਦੀ ਵਹਾਈਏ, ਕਿ ਜਿਸ ਤਰ੍ਹਾਂ ਮਿਸਾਲ ਤੌਰ 'ਤੇ ਅਸੀਂ ਚੰਗੇ ਗਾਇਕਾਂ ਨੂੰ ਉਹਨਾਂ ਨੂੰ ਅਸੀਂ ਮਾਣ ਸਨਮਾਨ ਦੇਈਏ, ਔਰ ਖਾਸ ਕਰਕੇ ਸਾਡੇ ਮਨ 'ਚ ਕਿ ਅਸੀਂ ਪੰਜਾਬ ਜਿਹੜੀ ਧਰਤੀ ਪੰਜਾਬ ਦੀ ਹੈ ਨਾ, ਉਹ ਸ਼ਾਇਦ ਦੁਨੀਆ ਸਭ ਤੋਂ ਵੱਧ ਗਾਉਣ ਵਾਲੇ ਲੋਕਾਂ 'ਚੋਂ ਪੰਜਾਬੀ ਨੇ, ਕਿ ਤੁਸੀਂ ਸਾਰਾ ਧਾਰਮਿਕ ਸੰਗੀਤ ਲੈ ਲਓ, ਵਿਆਹਾਂ ਸ਼ਾਦੀਆਂ ਦਾ ਗੀਤ ਲੈ ਕੇ ਪੰਜਾਬੀ ਬਹੁਤ ਗਾਉਂਦੇ ਆ ਜੰਮਣ ਤੋਂ ਮਰਨ ਤੱਕ, ਜਾਂ ਕਿ ਲੋਕ ਤੋਂ ਪ੍ਰਲੋਕ ਤੱਕ ਗੀਤਾਂ ਦਾ ਪੁੱਲ ਹੈ ਨਾ। ਸੋ ਔਰ ਪੰਜਾਬੀ ਗਾਉਣ ਵੱਲ ਬਹੁਤ ਜਲਦੀ ਖਿੱਚੇ ਵੀ ਜਾਂਦੇ ਆ, ਅਤੇ ਪੰਜਾਬੀ ਸੰਗੀਤ ਦੀ ਚਲੋ ਇੱਕ ਚੜ੍ਹਤ ਵੀ ਆਪਾਂ ਦੇਖਦੇ ਹਾਂ, ਲੇਕਿਨ ਸਾਡੇ ਮਨ ਸੀ ਕਿ ਅਸੀਂ ਬਹੁਤ ਵੱਡੇ ਮੁਕਾਬਲੇ ਨੌਜਵਾਨਾਂ 'ਚ ਗਾਇਕੀ ਦੇ ਕਰੀਏ, ਪਰ ਜਿਸ ਸ਼ਰਤ ਇਹ ਹੋਵੇ ਕਿ ਤੁਸੀਂ ਇੱਕ ਅਸੀਂ ਕਿਤਾਬ ਜਾਂ ਕਵੀ ਚਾਹੁੰਦੇ ਕਿ ਇਸ ਕਵੀ ਦੀਆਂ ਚੀਜ਼ਾਂ ਗਾਉਣੀਆਂ ਜਾਂ ਇਹਨਾਂ ਕਵੀਆਂ ਦੀਆਂ ਗਰੁੱਪ ਕਿ ਇਹਨਾਂ ਕਵੀ ਦੀਆਂ ਚੀਜ਼ਾਂ ਗਾਉਣੀਆਂ ਚਾਹੀਂ ਗਾਈਆਂ, ਕੋਈ ਹੋਰ ਨਹੀਂ ਚੀਜ਼ ਗਾ ਸਕਦਾ, ਕਿ ਉਹ ਪਹਿਲਾਂ ਜ਼ਿਲ੍ਹਾ ਪੱਧਰ 'ਤੇ ਕਰੀਏ, ਫਿਰ ਅਸੀਂ ਉੱਪਰ ਜ਼ੋਨ ਬਣਾ ਕੇ ਫਿਰ ਅਸੀਂ ਇੱਕ ਪੰਜਾਬ ਦੇ ਪੱਧਰ 'ਤੇ ਇੱਕ ਬਹੁਤ ਵੱਡਾ ਜਿਹੜਾ ਸਮਝ ਲਓ ਕਿ ਬਹੁਤ ਸ਼ੋਭਾ ਵਾਲਾ ਬਹੁਤ ਗਲੈਮਰ ਵਾਲਾ ਉਹਦੇ ਅਵਾਰਡ ਵੀ ਵੱਡੇ ਹੋਣ, ਅਤੇ ਉਹ ਬੰਦੇ ਇੱਕ ਨਾਇਕ ਬਣ ਕੇ ਕਲਾ ਨਾਇਕ ਬਣ ਕੇ ਸਾਡੇ ਲੋਕਾਂ ਦੇ ਸਾਹਮਣੇ ਆਉਣ। ਪਾਤਰ ਸਾਹਿਬ, ਜਿਸ ਤਰ੍ਹਾਂ ਬਹੁਤ ਲੋਕ ਨੇ ਜਿਹੜੇ ਚੰਗਾ ਲਿਖਦੇ ਆ, ਨਿੱਗਰ ਲਿਖਦੇ ਆ, ਕਿ ਕਿਤੇ ਨਾ ਕਿਤੇ ਉਹ ਨਿੱਗਰ ਲਿਖਣ ਵਾਲੇ ਨਿੱਗਰ ਸ਼ਬਦਾਂ ਦੇ ਵਿੱਚ ਕਮਰਸ਼ੀਅਲ ਪੱਖ ਵੀ ਤਾਂ ਉਹ ਲੋਕ ਲਿਖ ਸਕਦੇ ਆ ਜੀ, ਜਿਹੜੀਆਂ ਚੀਜ਼ਾਂ ਵਿਕਦੀਆਂ ਵੀ ਹੋਣ।
ਇਹ ਹੁੰਦਾ ਦੇਖੋ ਇਹ ਹੁੰਦੀ ਆ ਤੁਹਾਡੀ ਆਪੋ ਆਪਣੀ ਟੈਲੈਂਟ ਹੈ ਜਿੱਦਾਂ ਆਪਾਂ ਕਹਿੰਦੇ ਵੀ ਸ਼ਿਵ ਕੁਮਾਰ ਬਟਾਲਵੀ ਵੀ ਬੰਬਈ ਗਿਆ ਜੀ ਪਰ ਇੱਕ ਫਿਲਮ ਤੋਂ ਬਾਅਦ ਉਹ ਕਹਿੰਦਾ ਵੀ ਨਹੀਂ ਇਹ ਮੇਰਾ ਕੰਮ ਨਹੀਂ ਜੀ ਸੋ ਇਹ ਮਤਲਬ ਪਤਾ ਕੀ ਹੈ ਕਿ ਜਿੱਦਾਂ ਹੁਣ ਹੰਸ ਰਾਜ ਹੰਸ ਸੀਗਾ ਹੰਸ ਨੇ ਮਤਲਬ ਆਪਣੀ ਆਪਣੀ ਹਰੇਕ ਕੈਸਟ 'ਚ ਇੱਕ ਅੱਧਾ ਸਾਹਿਤਕ ਗੀਤ ਸਮਾਜਿਕ ਪਾਉਂਦਾ ਮਨਜੀਤ ਤਿਵਾਣਾ ਦਾ ਇੱਕ ਵਾਰ ਗੀਤ ਪਾਇਆ ਕਿਉਂਕਿ ਆਪ ਪੜ੍ਹਦਾ ਸੀ ਉਹ ਅਤੇ ਆਪ ਹੀ ਚੁਣਦਾ ਸੀ ਹੁਣ ਕੋਈ ਨਹੀਂ ਕਹਿੰਦਾ ਸੀ ਤੂੰ ਮੇਰਾ ਇਹ ਗੀਤ ਗਾ ਦੇ ਜਿਹੜੇ ਸਾਹਿਤਕ ਗੀਤ ਉਹਨੇ ਗਾਏ ਉਹਨੇ ਆਪ ਪੜ੍ਹ ਕੇ ਹਾਂ ਉਹਨੇ ਮਤਲਬ ਆਪ ਚੁਣ ਕੇ ਉਹਨੇ ਮੈਨੂੰ ਕਿਹਾ ਕਿ ਮੈਂ ਆਹ ਗੀਤ ਗਾ ਲਵਾਂ ਅੱਛਾ ਜੀ ਹੈ ਨਾ ਜਾਂ ਸੁਣੇ ਸੁਣੇ ਰਾਹਾਂ ਵਿੱਚ ਕੋਈ ਕੋਈ ਗਾਲਾਂ ਜਾਂ ਸੀ ਕਿ ਡੋਲੀ ਚੁੱਕ ਲਓ ਕਹਾਰੋ ਮੇਰੀ ਕਿ ਉਹਨੇ ਕਿਹਾ ਮੈਂ ਇਹ ਕਿਉਂਕਿ ਉਹ ਆਪ ਪੜ੍ਹਦਾ ਸੀ ਅਤੇ ਉਹ ਚੁਣਦਾ ਸੀ ਸੋ ਇੱਦਾਂ ਮੇਰਾ ਖਿਆਲ ਹੈ ਕਿ ਕਿੰਨੇ ਹੀ ਗੀਤ ਪ੍ਰੋਫੈਸਰ ਮੋਹਨ ਸਿੰਘ ਦੇ ਜਿਹੜੇ ਬਹੁਤ ਗਾਏ ਜਾਣ ਤਾਂ ਬਹੁਤ ਸੋਹਣੇ ਬਹੁਤ ਸੋਹਣੇ ਹਾਂ ਬਹੁਤ ਬਹੁਤ ਕੁਛ ਗਾਉਣ ਵਾਲਾ ਸਾਨੂੰ ਮਿਲ ਸਕਦਾ ਜੀ ਦੋ ਤੁਸੀਂ ਪ੍ਰਾਈਮ ਏਸ਼ੀਆ ਵੇਖ ਰਹੇ ਹੋ ਸਮਾਂ ਬ੍ਰੇਕ ਦਾ ਹੁੰਦਾ ਜਾ ਰਿਹਾ ਹੈ ਅਸੀਂ ਵਾਪਸ ਆਉਂਦੇ ਹਾਂ ਇਹਨਾਂ ਕੁਝ ਮਸ਼ਹੂਰੀਆਂ ਤੋਂ ਬਾਅਦ ਪ੍ਰਾਈਮ ਏਸ਼ੀਆ ਟੀਵੀ ਦਿਲ ਦੀਆਂ ਗਹਿਰਾਈਆਂ 'ਚੋਂ ਆਪ ਸਭ ਵੱਲੋਂ ਦਿੱਤੇ ਪਿਆਰ ਲਈ ਧੰਨਵਾਦੀ ਹੈ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਤੁਸੀਂ ਸਾਨੂੰ ਘਰ ਘਰ ਦੀ ਪਸੰਦ ਬਣਾ ਦਿੱਤਾ ਹੈ ਅਜਿਹੇ 'ਚ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਨਾਲ ਹੋਰ ਨਵੇਂ ਪ੍ਰੋਗਰਾਮ ਲੈ ਕੇ ਆ ਰਹੇ ਹਾਂ ਪਰ ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ ਸੋ ਯੂਟਿਊਬ 'ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈੱਲ ਦਾ ਬਟਨ ਜ਼ਰੂਰ ਦਬਾਉਣਾ ਤਾਂ ਜੋ ਨਵੇਂ ਪ੍ਰੋਗਰਾਮਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਇਹਨਾਂ ਪਲੈਟਫਾਰਮਸ 'ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ ਅਤੇ ਇਸ ਦੇ ਨਾਲ ਹੀ ਇਹਨਾਂ ਸਾਰੇ ਪਲੈਟਫਾਰਮਸ 'ਤੇ ਵੀ ਅਸੀਂ ਅਵੇਲੇਬਲ ਹਾਂ ਅਤੇ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰਨਾ ਪ੍ਰਾਈਮ ਏਸ਼ੀਆ ਟੀਵੀ ਤੁਹਾਡਾ ਆਪਣਾ ਤੁਹਾਡੇ ਲਈ ਦੋਸਤੋ ਗੱਲਬਾਤ ਚੱਲ ਰਹੀ ਹੈ ਅਤੇ ਸਾਡੇ ਅੱਜ ਮਹਿਮਾਨ ਹਨ ਡਾਕਟਰ ਸੁਰਜੀਤ ਪਾਤਰ ਜੀ ਆਓ ਅੱਜ ਦੀ ਇਸ ਮੁਲਾਕਾਤ ਨੂੰ ਹੋਰ ਅੱਗੇ ਤੋਰੀਏ ਪਾਤਰ ਸਾਹਿਬ ਬ੍ਰੇਕ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਕਿ ਬਹੁਤ ਕੁਛ ਗਾਉਣ ਵਾਲਾ ਪਿਆ ਉਹਨੂੰ ਕੰਟੀਨਿਊ ਕਰੀਏ ਜੀ ਮੈਂ ਜਿਸ ਤਰ੍ਹਾਂ ਕਹਿੰਦਾ ਵੀ ਬਹੁਤ ਕੁਛ ਇੰਨਾ ਕੁਛ ਜਾਣੀ ਕਿੱਸਿਆਂ 'ਚ ਵੀ ਸੂਫੀਆਂ 'ਚ ਵੀ ਲੋਕ ਗੀਤਾਂ 'ਚ ਵੀ ਬਹੁਤ ਕੁਛ ਐਸਾ ਜਿਹਨੂੰ ਬਹੁਤ ਚੰਗੀ ਤਰ੍ਹਾਂ ਗਾਇਆ ਜਾ ਸਕਦਾ ਅਤੇ ਦੂਜੀ ਗੱਲ ਹੈ ਕਿ ਅਸੀਂ ਨੌਜਵਾਨਾਂ ਨੂੰ ਆਪ ਲਿਖ ਕੇ ਗਾਉਣ ਲਈ ਵੀ ਪ੍ਰੇਰਿਤ ਕਰ ਸਕਦੇ ਹਾਂ ਕਿ ਜ਼ਰੂਰ ਨਹੀਂ ਕਿ ਉਹ ਹੀ ਕਵੀ ਉਹਨਾਂ ਨੇ ਗਾਉਣਾ ਕਿ ਜੇ ਉਹ ਆਪ ਵੀ ਗਾਉਣ ਅਸੀਂ ਉਹਨਾਂ ਗੀਤਾਂ ਦੀ ਇੱਕ ਵੀ ਸਾਨੂੰ ਆਪਣੇ ਗੀਤ ਭੇਜੋ ਉਹਨਾਂ ਦੇ ਸ਼ਬਦ ਅਸੀਂ ਦੇਖ ਸਾਡਾ ਇੱਕ ਜਾਣੀ ਅਸੀਂ ਇੱਕ ਬਣਾ ਸਕਦੇ ਹਾਂ ਜਿਹਨੂੰ ਕਹਿੰਦੇ ਵੀ ਸਾਡਾ ਸੰਪਾਦਕ ਮੰਡਲ ਜਾਂ ਸਾਡਾ ਜਿਹੜੇ ਸਲਾਹਕਾਰ ਮੰਡਲ ਉਹ ਉਹਨਾਂ ਨੂੰ ਉਹਨਾਂ ਗੀਤਾਂ ਦੀ ਚੋਣ ਕਰ ਲਏ ਔਰ ਫਿਰ ਉਹਨਾਂ ਦਾ ਗਾਇਨ ਹੋਵੇ ਤਾਂ ਉਹਨਾਂ ਦਾ ਮੁਕਾਬਲਾ ਹੋਵੇ ਕਿ ਤਾਂ ਜੋ ਉਹਨਾਂ 'ਚ ਨਵੇਂ ਗੀਤਕਾਰ ਵੀ ਪੈਦਾ ਹੋਣ ਅਤੇ ਦੂਜਾ ਸਾਡੇ ਅਸੀਂ ਗੀਤਕਾਰਾਂ ਦੀਆਂ ਜਿੱਦਾਂ ਕੋਈ ਜੇ ਵਰਕਸ਼ਾਪ ਲਾ ਸਕੀਏ ਜਾਂ ਗੀਤਕਾਰਾਂ ਦੇ ਵੀ ਪਹਿਲਾਂ ਗੀਤਾਂ ਦੇ ਮੁਕਾਬਲੇ ਲਿਖਣ ਦੇ ਵੀ ਮੁਕਾਬਲੇ ਹੋ ਸਕਦੇ ਕਿ ਵਿਦਿਆਰਥੀਆਂ ਉਸ ਇੱਕ ਖਾਸ ਜਿਹਨੂੰ ਕਹਿੰਦੇ ਉਮਰ ਦੇ ਵਰਗ ਦੇ ਅਸੀਂ ਨੌਜਵਾਨ ਮਤਲਬ ਗੱਲ ਤਾਂ ਹੈ ਕਿ ਉਹਨਾਂ ਦਾ ਧਿਆਨ ਇਸ ਪਾਸੇ ਪਾਉਣਾ ਔਰ ਉਹਨਾਂ ਨੂੰ ਇਹ ਲੱਗੇ ਕਿ ਇਹ ਚੀਜ਼ਾਂ ਗਾ ਕੇ ਵੀ ਸਾਨੂੰ ਬਹੁਤ ਵੱਡਾ ਮਾਣ ਮਿਲ ਸਕਦਾ ਸੋ ਅਸੀਂ ਆਪਣੇ ਵੱਲੋਂ ਫਿਰ ਐਲਬਮ ਤਿਆਰ ਕਰੋ ਉਹਨਾਂ ਦੀ ਕਿ ਉਹ ਇੱਕ ਤਰ੍ਹਾਂ ਲੱਗੇ ਕਿ ਅਸੀਂ ਜਿਵੇਂ ਅਸੀਂ ਕਹਿੰਦੇ ਵੀ ਅਸੀਂ ਇੱਕ ਲਕੀਰ ਵੱਡੀ ਬਾਹਣੀ ਚਾਹੁੰਦੇ ਹਾਂ ਕਿ ਜੇ ਅਸੀਂ ਉਹਨੂੰ ਮਿਟਾ ਨਹੀਂ ਸਕਦੇ ਤਾਂ ਘੱਟ ਤੋਂ ਘੱਟ ਸਾਡੀ ਲਕੀਰ ਸਾਡਾ ਇੱਕ ਕੋਈ ਚੀਜ਼ ਮੌਜੂਦ ਹੋਵੇ ਜਿਸ ਤਰ੍ਹਾਂ ਜਗਜੀਤ ਸਿੰਘ ਜਿੱਦਾਂ ਜਗਜੀਤ ਸਿੰਘ ਨੇ ਬਹੁਤ ਗਜ਼ਲਾਂ ਉਰਦੂ 'ਤੇ ਗਾਈਆਂ ਮਤਲਬ ਪਰ ਉਹਨੇ ਆਪਣਾ ਇੱਕ ਰੰਗ ਨਹੀਂ ਛੱਡਿਆ ਪੰਜਾਬੀ ਨਹੀਂ ਛੱਡੀ ਉਹਨੇ ਗਾਇਨ ਦਾ ਇੱਕ ਪੱਧਰ ਰੱਖਿਆ ਔਰ ਉਹ ਵਿਕਿਆ ਵੀ ਬਹੁਤ ਹੈ ਨਾ ਸੋ ਕਈ ਵਾਰੀ ਜਿਹੜੇ ਭੁਲੇਖਾ ਹੁੰਦਾ ਕਿ ਸ਼ਾਇਦ ਇਹੋ ਚੀਜ਼ ਹੀ ਵਿਕਦੀ ਆ ਉਹ ਮਤਲਬ ਇੱਕ ਮਾੜੇ ਸਮਝ ਲਓ ਕਿ ਬੰਦੇ ਆਪਾਂ ਕਈ ਵਾਰੀ ਫਿਲਮ ਬਣਾਉਂਦੇ ਹਾਂ ਅਸੀਂ ਕਹਿੰਦੇ ਵੀ ਉਹ ਫਿਲਮ ਚੱਲ ਗਈ ਸੀ ਮੈਂ ਵੀ ਉਹੋ ਜਿਹੀ ਬਣਾਉਣਾ ਉਹ ਜ਼ਰੂਰ ਨਹੀਂ ਕਿ ਚੱਲੇ ਸੋ ਸਾਡੇ ਜਿਹੜੇ ਸੰਗੀਤ ਦੀ ਦੁਨੀਆ 'ਚ ਲੋਕ ਨੇ ਉਹਨਾਂ ਨੂੰ ਵੀ ਇਹੋ ਜਿਹੇ ਜ਼ਰੂਰ ਐਕਸਪੈਰੀਮੈਂਟ ਕਰਨੇ ਚਾਹੀਦੇ ਆ ਪ੍ਰਯੋਗ ਕਰਨੇ ਚਾਹੀਦੇ ਆ ਕਿ ਇਹਨਾਂ ਚੀਜ਼ਾਂ ਨੂੰ ਵੀ ਗਾਇਆ ਜਾਵੇ ਹੁਣ ਪੰਜਾਬ ਆਰਟਸ ਕੌਂਸਲ ਦੇ ਚੇਅਰਮੈਨ ਦੇ ਤੌਰ 'ਤੇ ਜ਼ਿੰਮੇਵਾਰੀ ਤੁਹਾਡੇ ਕੋਲ ਹੈ ਕਿੰਨਾ ਕੁ ਸਮਾਂ ਲੱਗੇਗਾ ਜੀ ਜਿਹੜੀਆਂ ਚੀਜ਼ਾਂ ਤੁਸੀਂ ਦੱਸੀਆਂ ਨੇ ਇਹਨੂੰ ਇੰਪਲੀਮੈਂਟ ਕਰਦਿਆਂ ਉਹਦੇ 'ਚ ਦੇਖੋ ਅਸੀਂ ਇੱਕ ਤਾਂ ਹੈ ਕਿ ਅਸੀਂ ਬਹੁਤ ਰਸਤੇ ਸੋਚਦੇ ਦਿਸ਼ਾਵਾਂ ਸੋਚਦੇ ਹਾਂ ਕਿ ਇੱਕ ਤਰੀਕੇ ਜਿਹੜੇ ਜਿੰਨੀਆਂ ਸਾਡੇ ਵਿੱਦਿਅਕ ਅਦਾਰੇ ਨੇ ਭਾਵੇਂ ਸਕੂਲ ਹੈ ਜਾਂ ਕਾਲਜ ਹੈ ਕਿ ਉਹਨਾਂ ਨੂੰ ਅਸੀਂ ਆਪਣਾ ਇੱਕ ਕਰਮ ਖੇਤਰ ਜ਼ਰੂਰ ਬਣਾ ਕਿ ਅਕੈਡਮੀ ਦੇ ਫੰਕਸ਼ਨ ਅਕੈਡਮੀ ਵਿੱਚ ਹੀ ਨਾ ਹੋਣ ਕਿ ਸਾਡਾ ਕੋਈ ਕਵੀ ਸਾਡਾ ਕੋਈ ਸੰਗੀਤਕਾਰ ਕਿਸੇ ਸਕੂਲ ਵਿੱਚ ਵੀ ਜਾਵੇ ਉਹ ਸਕੂਲ 'ਤੇ ਬੱਚਿਆਂ ਨੂੰ ਉਸ ਉਮਰ 'ਚ ਆਪਣੇ ਪ੍ਰਭਾਵ ਸ਼ੇਅਰ ਕਰੇ
ਅਤੇ ਕੋਲਜ ਆਵੇ ਕਿ ਇੱਕ ਤਰ੍ਹਾਂ ਕਲਾ ਸੱਭਿਆਚਾਰ ਨਾਲ ਵਿੱਦਿਅਕ ਅਦਾਰਿਆਂ ਨੂੰ ਜੋੜਨਾ ਬਹੁਤ ਜ਼ਿਆਦਾ ਮੁਸ਼ਕਲ ਆ ਔਰ ਇਹ ਵੀ ਆ ਕਿ ਸਾਡੇ ਮਨ 'ਚ ਕਿ ਸੱਭਿਆਚਾਰ ਦਾ ਕੋਰਸ ਵੀ ਹੋ ਸਕੇ ਤਾਂ ਅਸੀਂ ਉੱਥੇ ਉਹਨੂੰ ਸ਼ਾਮਿਲ ਕਰਨ ਦੀ ਕੋਸ਼ਿਸ਼ ਕਰੀਏ। ਦੂਆ ਸੀ ਕਿ ਅਸੀਂ ਪਿੰਡਾਂ ਨਾਲ ਸਾਂਝ ਕਿ ਪੰਜਾਬ ਆਰਟਸ ਕੌਂਸਲ ਚੰਡੀਗੜ੍ਹ 'ਚ ਸਥਿਤ ਹੈ ਪਰ ਚੰਡੀਗੜ੍ਹ ਦੀ ਨਹੀਂ ਹੈ ਉਹ, ਕਿ ਉਹ ਪੂਰੇ ਪੰਜਾਬ ਦੀ, ਪੰਜਾਬ ਦੇ ਪਿੰਡਾਂ ਦੀ। ਸੋ ਜਿਵੇਂ ਅਸੀਂ ਪਹਿਲਾ ਪ੍ਰੋਗਰਾਮ ਨਵੇਂ ਰੂਪ ਵਿੱਚ ਉਹਦਾ ਲੋਪੋ ਕੇ ਚਾਤਰਖ ਉਹਨਾਂ ਦੇ ਪਿੰਡ ਕੀਤਾ ਜਿੱਥੇ ਉਹ ਬਹੁਤ ਸਾਲ ਰਹੇ। ਸੋ ਉਹ ਇੱਕ ਉਹ ਵੀ ਸੀ ਕਿ ਇੱਕ ਪ੍ਰਤੀਕਾਤਮਕ ਸੀ ਕਿ ਅਸੀਂ ਪਿੰਡਾਂ 'ਚ ਤੋ ਸਾਡੇ ਸੀ ਵੀ ਜਿੰਨੇ ਪੰਜਾਬ ਦੇ ਪਿੰਡ ਜਿਵੇਂ ਅਸੀਂ ਕਹਿੰਦੇ ਵੀ 12,800 ਕਿੰਨੇ, ਤੋ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਆਰਟਸ ਕੌਂਸਲ ਦੀ ਮੌਜੂਦਗੀ ਆ ਹਰ ਪਿੰਡ 'ਚ ਮਹਿਸੂਸ ਕਰਾਈ ਜਾਵੇ। ਸੋ ਉਹਦੇ ਲਈ ਵੀ ਅਸੀਂ ਤਰੀਕੇ ਕਿ ਜੇ ਮਤਲਬ ਤੁਹਾਡੇ 1500 ਲੇਖਕ ਨੇ, ਅਸੀਂ 1500 ਲੇਖਕ ਨੂੰ ਕਹੀਏ ਵੀ ਤੂੰ ਉਹਨਾਂ 'ਚੋਂ ਕਿ ਤੂੰ 10 ਪਿੰਡ ਤੂੰ ਘੁੰਮ ਕੇ ਆਉਣੇ ਆ ਅਤੇ ਉਸ ਪਿੰਡ ਦੇ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿਹਦੇ ਕੋਲ ਤੂੰ ਉਹਨਾਂ ਨੂੰ ਪਰਖ ਸਕੇ ਜਾਂ ਕੋਈ ਉਹਨਾਂ 'ਚ ਨਾਮ ਲਿਆ ਸਕੇ। ਸੋ ਇੱਕ ਇਹੋ ਜਿਹੇ ਸੁਪਨੇ ਔਰ ਇਹੋ ਜਿਹੀਆਂ ਤਾਂਘਾਂ ਲੈ ਕੇ ਫਿਰ ਅਸੀਂ ਇੱਕ ਬਹੁਤ ਵੱਡਾ ਪੋਰਟਲ ਬਣਾਉਣਾ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਸਾਡੇ ਵੱਲੋਂ ਚੀਜ਼ਾਂ ਪਾਈਆਂ ਜਾਣ ਕਿ ਇਹ ਗੀਤ ਸੁਣਨ ਵਾਲਾ ਜਾਂ ਇਹ ਕਵਿਤਾ ਪੜ੍ਹਨ ਵਾਲੀ ਆ ਕਿ ਉਹ ਸਾਡੇ ਵੱਲੋਂ ਰੋਜ਼ ਉਹਦੇ 'ਚ ਕੁਛ ਨਾ ਕੁਛ ਨਵੀਂ ਚੀਜ਼ਾਂ ਆਉਂਦੀਆਂ ਰਹਿਣ ਕਿ ਤਾਂ ਜੋ ਜਿਹੜਾ ਨਵਾਂ ਮਾਧਿਅਮ ਆ ਉਹਦੇ ਵਿੱਚ ਵੀ ਜਿਹੜੀ ਸਾਹਿਤਕਾਰਾਂ ਦੀ, ਕਵੀਆਂ ਦੀ ਇੱਕ ਤਰ੍ਹਾਂ ਮੌਜੂਦਗੀ ਮਹਿਸੂਸ ਹੋਵੇ। ਡਾਕਟਰ ਸੁਰਜੀਤ ਪਾਤਰ ਸਾਹਿਤ ਦੇ ਖੇਤਰ ਦੇ ਵਿੱਚ ਇੱਕ ਸਥਾਪਿਤ ਨਾਂ ਹੈ ਜੀ। ਬਹੁਤ ਸਾਰੇ ਤੁਸੀਂ ਇਸ ਤਰ੍ਹਾਂ ਦੇ ਸ਼ਾਹਕਾਰ ਰਚਨਾਵਾਂ ਦਿੱਤੀਆਂ ਨੇ, ਗਜ਼ਲਾਂ ਦਿੱਤੀਆਂ ਨੇ, ਕਵਿਤਾਵਾਂ ਦਿੱਤੀਆਂ ਨੇ ਜਿਨ੍ਹਾਂ ਨੂੰ ਲੋਕ ਵਾਰ ਵਾਰ ਪੜ੍ਹਨਾ ਹੀ ਨਹੀਂ ਸਗੋਂ ਕਿਸੇ ਨੂੰ ਕਿਸੇ ਕਲਾਕਾਰ ਦੀ ਆਵਾਜ਼ ਵਿੱਚ ਸੁਣ ਕੇ ਵੀ ਆਨੰਦਿਤ ਮਹਿਸੂਸ ਕਰਦੇ ਨੇ। ਭਾਵੇਂ ਉਹ ਮਨਮੋਹਨ ਵਾਰਸ ਹੈ, ਉਸ ਦੇ ਵਿੱਚ ਹੰਸ ਰਾਜ ਹੰਸ ਦਾ ਤੁਸੀਂ ਪਹਿਲਾਂ ਜ਼ਿਕਰ ਕਰ ਚੁੱਕੇ ਹੋ। ਮੈਨੂੰ ਇਹ ਦੱਸਿਓ, ਮੇਰੇ ਖਿਆਲ ਦੇ ਵਿੱਚ ਕਈ ਤੁਸੀਂ ਫਿਲਮਾਂ ਦੇ ਡਾਇਲੋਗ ਵੀ ਲਿਖੇ। ਮੈਂ ਇੱਕੋ ਫਿਲਮ, ਦੋ ਫਿਲਮਾਂ ਬਣਦੀਆਂ, ਮਤਲਬ ਇੱਕ ਫਿਲਮ ਜਿਹੜੀ ਸ਼ਹੀਦ ਊਧਮ ਸਿੰਘ ਸੀ ਉਹਦੇ ਲਿਖੇ, ਦੂਸਰੀ ਫਿਲਮ ਜੋ ਸੀ ਵਿਦੇਸ਼ ਉਹਦਾ ਜਿਹੜਾ ਪੰਜਾਬੀ ਵਰਸ਼ਨ ਜਿਹੜੀ ਬਾਕੀ ਦਾ ਅੰਗਰੇਜ਼ੀ ਤੋਂ ਉਹ ਬਣੀ ਉਹਦੇ ਮੈਂ ਲਿਖੇ ਦੋ ਉਹਨਾਂ ਫਿਲਮਾਂ ਲਈ। ਬਾਕੀ ਮੈਂ ਕੁਛ ਨਾਟਕਾਂ ਲਈ ਕੰਮ ਇੱਦਾਂ ਕੀਤਾ ਕਿ ਮੈਂ ਜਿਹੜੇ ਮੈਨੂੰ ਨਾਟਕ ਦੁਨੀਆ ਦੇ ਅੱਛੇ ਲੱਗੇ, ਖਾਸ ਕਰ ਜਿਹੜੇ ਕਾਵਿ ਨਾਟਕ ਸੀਗੇ ਉਹਨਾਂ ਦੇ ਮੈਂ ਪੰਜਾਬੀ ਰੂਪਾਂਤਰਣ ਕੀਤੇ ਆ। ਅਨੁਵਾਦ ਨਹੀਂ, ਰੂਪਾਂਤਰਣ ਕਿ ਜਿਵੇਂ ਉਹਨਾਂ ਦੇ ਜਿਹੜੇ ਕਿਰਦਾਰ ਹੈ ਉਹਨਾਂ ਦੇ ਵੀ, ਪਹਿਲਾਂ ਮੈਂ ਨਾਮ ਬਦਲ ਜੇ ਉੱਚੇ ਲਿਓਨਾਰਡੋ ਆ ਅਤੇ ਮੈਂ ਲੈਂਬਰ ਕਰ ਦੇਣਾ। ਅੱਛਾ ਜੀ। ਤੋ ਜੋ ਨਾਮ ਬਦਲ ਦਈਏ ਫਿਰ ਸਾਰਾ ਕੁਝ ਬਦਲ ਜਾਂਦਾ ਵੀ ਲੈਂਬਰ ਫਿਰ ਕਿੱਥੇ ਰਹੂਗਾ, ਫਿਰ ਮੈਂ ਉਹਦੀ ਇੱਕ ਜਗ੍ਹਾ ਚੁਣਦਾ, ਉਹ ਕੀ ਬੋਲੂਗਾ, ਹੈ ਨਾ, ਉਹ ਕਿਹੋ ਜਿਹਾ ਪਹਿਰਾਵਾ ਪਾਊਗਾ ਅਤੇ ਉਹਨੂੰ ਕਿਹੋ ਜਿਹੀਆਂ ਹਾਲਤਾਂ। ਸੋ ਉਹ ਮੈਂ ਰੂਪਾਂਤਰਣ ਕੁਛ ਕੀਤੇ ਜਿਹੜੇ ਜਾਣੀ ਖਾਸ ਕਰਕੇ ਨੀਲਮ ਮਾਨ ਸਿੰਘ ਚੌਧਰੀ ਉਹਨਾਂ ਦੇ ਗਰੁੱਪ ਨੇ ਖੇਡੇ। ਸੋ ਇੱਦਾਂ 8-10 ਚੀਜ਼ਾਂ ਦੇ ਮੈਂ ਰੂਪਾਂਤਰਣ ਕੀਤੇ। ਤੋ ਉਹ ਮੇਰਾ ਇੱਕ ਨਾਟਕ ਨਾਲ ਮੇਰਾ ਲਗਾਵ, ਕਾਵਿ ਨਾਟਕ ਨਾਲ ਲਗਾਵ ਹੈ। ਸੋ ਉਹ ਮੇਰੀ ਇੱਕ ਸਰਗਰਮੀ ਰਹੀ। ਪਾਤਰ ਸਾਹਿਬ, ਗਾਉਣਾ ਸਿੱਖਿਆ ਜਾ ਸਕਦਾ, ਵਜਾਉਣਾ ਸਿੱਖਿਆ ਜਾ ਸਕਦਾ। ਬਹੁਤ ਸਾਰੇ ਲੋਕ ਕਹਿੰਦੇ ਨੇ ਜੀ ਮੈਂ ਫਲਾਣੇ ਨੂੰ ਉਸਤਾਦ ਧਾਰਿਆ, ਮੈਂ ਉਸ ਤੋਂ ਲਿਖਣਾ ਸਿੱਖਿਆ, ਤਰਾਸ਼ਿਆ 'ਤੇ ਜਾ ਸਕਦਾ। ਮੈਨੂੰ ਸਹੀ ਦੱਸਿਓ, ਸਹੀ ਅਰਥਾਂ ਦੇ ਵਿੱਚ ਕੀ ਕਿਸ ਨੂੰ ਲਿਖਣਾ ਸਿਖਾਇਆ ਜਾ ਸਕਦਾ ਜੀ? ਦੇਖੋ, ਆਪਾਂ ਸਿੱਖਦੇ ਹਾਂ ਬਹੁਤ ਕੁਛ, ਖੈਰ ਜਿੱਦਾਂ ਆਪਾਂ ਭਾਸ਼ਾ ਸਾਡੇ ਬੱਚੇ ਸਿੱਖਦੇ ਆ, ਤੋ ਇਹਦੇ 'ਚ ਕੁਛ ਗੱਲਾਂ ਤਾਂ ਕੁਦਰਤੀ ਨੇ ਕਿ ਤੁਸੀਂ ਮਤਲਬ ਇੱਕ ਘਰ 'ਚ ਦੋ ਭਰਾ ਨੇ, ਉਹ ਇੱਕ ਉਹ 'ਚੋਂ ਕਵੀ ਬਣ ਜੂਗਾ ਜਾਂ ਚਿੱਤਰਕਾਰ ਬਣ ਜੂਗਾ, ਦੂਸਰਾ ਬਿਜ਼ਨਸ ਵੱਲ ਚਲਾ ਜਾਊਗਾ, ਕਿ ਉਹ ਇੱਕ ਮਾਹੌਲ 'ਚ ਪਲੇ, ਉਹੀ ਮਾਤਾ ਪਿਤਾ, ਉਹ ਸਕੂਲ ਵੀ ਉਹਦਾ ਇੱਕ 'ਚ ਪੜ੍ਹੇ ਹੋਣੇ, ਲੇਕਿਨ ਉਹ ਤੋ ਇਹ ਹੈ ਕਿ ਕੁਛ ਕੁਦਰਤੀ ਗੱਲਾਂ ਨੇ ਜਿਹੜੀਆਂ ਕਿ ਸਾਨੂੰ ਹੁਣ ਮਤਲਬ ਮੈਂ ਪਹਿਲਾਂ ਤੁਹਾਨੂੰ ਪਿਆਰ ਹੁੰਦਾ ਉਸ ਚੀਜ਼ ਨਾਲ, ਮੈਂ ਸਮਝ ਜਿਹਨੂੰ ਤੁਸੀਂ ਜੋ ਤੁਸੀਂ ਬਣਨਾ ਹੁੰਦਾ ਨਾ, ਜਿਵੇਂ ਉਹ ਬੁੱਲੇ ਸ਼ਾਹ ਨੇ ਕਿਹਾ ਕਿ ਰਾਂਝਾ ਰਾਂਝਾ ਕਰਦੀ ਨਹੀਂ ਮੈਂ ਆਪੇ ਰਾਂਝਾ ਹੋਈ। ਸੋ ਕਿ ਅਸੀਂ ਜਾਣੀ ਜਿਹੜੀ ਜਿਵੇਂ ਅਸੀਂ ਕਵਿਤਾ ਪੜ੍ਹਦੇ ਹਾਂ ਪਹਿਲਾਂ, ਕਿ ਜਿਹਨੇ ਵੀ ਕਵੀ ਬਣੋ ਪਹਿਲਾਂ ਤਾਂ ਉਹਨੂੰ ਕਵਿਤਾ ਸੁਣਨ ਦਾ, ਪੜ੍ਹਨ ਦਾ ਜਨੂੰਨ ਹੋਊਗਾ ਅਤੇ ਕਵੀ ਤਾਂ ਉਹ ਬਾਅਦ 'ਚ ਫਿਰ ਬਣਦਾ। ਤੋ ਸੋ ਉਹਦੇ ਇੱਕ ਤਰ੍ਹਾਂ ਸਿੱਖਣ ਦਾ ਹੀ ਸਮਝ ਲਓ ਕਿ ਉਹਦਾ ਦੌਰ ਸ਼ੁਰੂ ਹੋ ਜਾਂਦਾ ਜਦੋਂ ਉਹ ਚੀਜ਼ ਨੂੰ ਪਸੰਦ ਕਰਦਾ ਜਾਂ ਜ਼ੁਬਾਨੀ ਯਾਦ ਕਰਦਾ ਅਤੇ ਉਹਦੇ ਮਾਡਲ ਬਹਿਰ ਵਜ਼ਨ ਉਹਦੇ ਅੰਦਰ ਬੈਠ ਜਾਂਦੇ ਆ। ਜਿਵੇਂ ਆਪਾਂ ਬੱਚੇ ਨੂੰ ਪਹਿਲਾਂ ਗ੍ਰਾਮਰ ਨਹੀਂ ਸਿਖਾਉਂਦੇ ਕਿ ਬੱਚੇ ਨੂੰ ਆਪਾਂ ਉਹਨੂੰ ਬੋਲਦੇ ਹਾਂ ਤਾਂ ਉਹ 5 ਸਾਲ ਦੀ ਉਮਰ ਤੱਕ ਸਮਝ ਲਓ ਕਿ ਬਹੁਤ ਖੂਬਸੂਰਤ ਵਾਕ ਬਣਾਉਣ ਲੱਗ ਪੈਂਦਾ, ਹਜ਼ਾਰਾਂ ਹੀ ਵਾਕ ਬਣਾ ਦਿੰਦਾ ਔਰ ਉਹ ਸਹੀ ਹੁੰਦੇ ਆ ਗ੍ਰਾਮ ਪੱਖੋਂ। ਲੇਕਿਨ ਆਪਾਂ ਉਹਨੂੰ ਇਹ ਨਹੀਂ ਸਹਿ ਕਿ ਨਾਮ ਕਿਰਿਆ ਵਿਸ਼ੇਸ਼ਣ ਨੂੰ ਕੁਛ ਨਹੀਂ ਪਤਾ ਇਹ ਕੀ ਆ, ਜਾਂ ਪਿੰਡ ਦੇ ਕਿਰਤੀ ਕਿਸਾਨ ਨੂੰ ਵੀ ਇੱਦਾਂ ਨਹੀਂ ਪਤਾ ਕਿ ਇਹ ਕੀ ਆ, ਪਰ ਉਹ
ਸਾਨੂੰ ਸੋਹਣੀ ਪੰਜਾਬੀ ਬੋਲਦਾ। ਸੋ ਇੱਦਾਂ ਹੀ ਮਤਲਬ ਜਿਹੜੀ ਕਲਾਕਾਰ ਨੂੰ ਅਸੀਂ ਉਹਦੀ ਸਿੱਖਣ ਦੀ ਜਿਹੜੀ ਪ੍ਰਕਿਰਿਆ ਉਹ ਬਹੁਤ ਬਚਪਨ ਤੋਂ ਸ਼ੁਰੂ ਹੋ ਜਾਂਦੀ ਹੈ। ਅਤੇ ਫਿਰ ਇਹ ਜ਼ਰੂਰ ਹੈ ਕਿ ਕੁਛ ਜਾਂ ਕੁਛ ਖੇਤਰ ਜਿਵੇਂ ਸੰਗੀਤ ਦਾ ਖੇਤਰ ਹੈ ਉਹ 'ਚ ਰਾਗ ਸਿੱਖਣੇ ਜਾਂ ਰਾਗਾਂ ਦਾ ਗਿਆਨ ਹੋਣਾ, ਸੋ ਉਹ ਇੱਕ ਤਕਨੀਕੀ ਗੱਲਾਂ ਦਾ ਗਿਆਨ। ਪਰ ਇੱਕ ਜਿਹਨੂੰ ਕੁਛ ਵੀ ਨਹੀਂ ਜਿਹਦੇ ਮਨ 'ਚ ਕੁਦਰਤੀ ਪ੍ਰਕਿਰਿਆ ਨਹੀਂ ਉਹ ਚੱਲੀ, ਤੁਸੀਂ ਉਹਨੂੰ ਨਹੀਂ ਸਿਖਾ ਸਕਦੇ ਕਿ ਉਹਨੂੰ ਜਿਹੜਾ ਕਿ ਬਹੁਤ ਕੁਝ ਸਿੱਖ ਚੁੱਕਿਆ ਹੁੰਦਾ ਪਹਿਲਾਂ ਹੀ, ਤੁਸੀਂ ਉਹਨੂੰ ਤਰਾਸ਼ ਸਕਦੇ ਹੋ, ਉਹਨੂੰ ਥੋੜ੍ਹਾ ਜਿਹਾ ਹੋਰ ਰਿਫਾਈਨ ਕਰ ਸਕਦੇ ਹੋ ਪੋਲਿਸ਼ ਕਰ ਜਾਂ ਉਹਦੀ, ਹਾਂ ਉਹਦੇ 'ਚ ਹੋਰ ਇੱਕ ਸਮਝ ਲਓ ਆਯਾਮ ਜੋੜ ਸਕਦੇ ਹਾਂ। ਪਰ ਉਹ ਉਹਨੂੰ ਹੀ ਸਿਖਾ ਸਕਦੇ ਹਾਂ ਜਿਹਨੂੰ ਜਿਹਨੇ ਮਤਲਬ ਬਹੁਤ ਪਹਿਲਾਂ। ਹਾਂ, ਸੋ ਪੁਰਾਣੇ ਵਕਤਾਂ ਕਹਿੰਦੇ ਜਿਵੇਂ ਕਿਸੇ ਬੰਦੇ ਸ਼ਾਇਰ ਨੇ ਕਿਸੇ ਨੌਜਵਾਨ ਨੇ ਕਿਸੇ ਸ਼ਾਇਰ ਕੋਲ ਜਾਣਾ ਕਿ ਮੈਨੂੰ ਜੀ ਤੁਸੀਂ ਆਪਣਾ ਸ਼ਾਗਿਰਦ ਬਣਾ ਲਓ, ਅਤੇ ਉਹ ਕਹਿੰਦੇ ਸੀ ਕਿ ਵੀ ਤੂੰ ਪਹਿਲਾਂ 500 ਅੱਛੇ ਸ਼ੇਅਰ ਯਾਦ ਕਰਕੇ ਆ। ਹੁਣ ਇਹ ਸੀ ਕਿ 500 ਸ਼ੇਅਰ ਉਹ ਵੀ ਅੱਛੇ ਔਰ ਫਿਰ ਯਾਦ ਕਰਨੇ ਆ, ਤਾਂ ਬੰਦੇ ਅੱਧੇ ਤੱਕ ਨੇ ਛੱਡੋ ਉਸਤਾਦ ਤੋਂ ਕੀ ਲੈਣਾ ਆਪਾਂ ਆਪਣਾ ਦੇਖਦੇ ਪੜ੍ਹਦੇ ਹਾਂ। ਸੋ ਪਰ ਜਿਹੜਾ ਉਹ ਸ਼ੇਅਰ ਯਾਦ ਕਰ ਲੈਂਦਾ ਉਹ ਸਮਝ ਲਓ ਅੱਧਾ ਉਸਤਾਦ ਤਾਂ ਬਣ ਜਾਂਦਾ ਕਿ ਉਹ ਉਸ ਦੇ ਵਿੱਚ ਯਾਨੀ ਇਹ ਵੀ ਇੱਕ ਸਿਖਾਉਣ ਦੀ ਪ੍ਰਕਿਰਿਆ। ਦੋਸਤੋ, ਗੱਲਬਾਤ ਕਰਦਿਆਂ ਕਰਦਿਆਂ ਬਹੁਤ ਅਹਿਮ ਮੋੜ ਵੱਲ ਨੂੰ, ਮਾਮਲੇ ਵੱਲ ਨੂੰ, ਮਸਲੇ ਵੱਲ ਨੂੰ ਵੱਧਦੀ ਜਾ ਰਹੀ ਹੈ, ਅਤੇ ਡਾਕਟਰ ਸਾਹਿਬ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਤੁਹਾਡੇ ਨਾਲ ਖੋਲ੍ਹ ਖੋਲ੍ਹ ਕੇ ਗੱਲਾਂ ਕਰਦੇ ਜਾ ਰਹੇ ਨੇ। ਪੰਜਾਬ ਅਤੇ ਪੰਜਾਬੀਅਤ ਦੀ ਝਲਕ ਉਹਨਾਂ ਦੀਆਂ ਗੱਲਾਂ ਬਾਤਾਂ ਵਿੱਚੋਂ ਆ ਰਹੀ ਹੈ, ਪਰ ਸਮਾਂ ਬ੍ਰੇਕ ਦਾ। ਪ੍ਰਾਈਮ ਏਸ਼ੀਆ ਟੀਵੀ ਨੂੰ ਤੁਸੀਂ ਆਸਟ੍ਰੇਲੀਆ, ਨਿਊਜ਼ੀਲੈਂਡ ਵਿੱਚ ਦੇਖ ਸਕਦੇ ਹੋ। ਰੀਅਲ ਟੀਵੀ ਚੈਨਲ ਨੰਬਰ 160 ਐਂਡ 361, ਲਾਈਵ ਟੀਵੀ ਚੈਨਲ ਨੰਬਰ 225, ਕਰੂਜ਼ ਟੀਵੀ ਚੈਨਲ ਨੰਬਰ 111, ਸ਼ਾਵਾ ਟੀਵੀ ਚੈਨਲ ਨੰਬਰ 399। ਵਾਚ ਅਸ ਵਰਲਡ ਵਾਈਡ ਔਨ ਯੱਪ ਟੀਵੀ, ਐਪਲ ਟੀਵੀ, ਸਮਾਰਟ ਟੀਵੀ, ਐਕਸਬਾਕਸ, PS4, ਐਮਾਜ਼ਾਨ ਫਾਸਟਿਕ, ਰੋਕੂ ਐਂਡ ਅਦਰ ਪਲੈਟਫਾਰਮਸ। ਤੁਸੀਂ ਆਪਣੇ ਐਪਲ ਜਾਂ ਐਂਡਰਾਇਡ ਫੋਨ ਵਿੱਚ ਸਾਡੀ ਐਪ ਵੀ ਡਾਊਨਲੋਡ ਕਰ ਸਕਦੇ ਹੋ। ਅਤੇ ਸਭ ਤੋਂ ਜ਼ਰੂਰੀ, ਸਾਡਾ ਯੂਟਿਊਬ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ। ਦੋਸਤੋ, ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਜੀਆਂ ਨੂੰ ਆਓ ਡਾਕਟਰ ਸਾਹਿਬ ਦੇ ਨਾਲ ਅੱਜ ਦੀ ਇਸ ਮੁਲਾਕਾਤ ਨੂੰ ਹੋਰ ਅੱਗੇ ਤੋਰੀਏ। ਪਾਤਰ ਸਾਹਿਬ, ਬਹੁਤ ਸਾਰੇ ਲੋਕ ਨੇ ਇਹ ਜਾਣਨਾ ਚਾਹੁੰਗੇ ਡਾਕਟਰ ਸੁਰਜੀਤ ਪਾਤਰ ਦੀਆਂ ਉਹ ਗਜ਼ਲਾਂ, ਕਵਿਤਾਵਾਂ, ਨਜ਼ਮਾਂ ਸਭ ਕੁਝ ਪੜ੍ਹਦੇ ਆ, ਪਰ ਉਹ ਇਹ ਭੁਲੇਖਾ ਖਾ ਜਾਂਦੇ ਆ ਕਿ ਇਹਨਾਂ ਦਾ ਅਸਲ ਨਾਮ ਹੈ ਡਾਕਟਰ ਸੁਰਜੀਤ ਪਾਤਰ। ਪਾਤਰ ਇਹਨਾਂ ਦੇ ਨਾਮ ਨਾਲ ਕਿਵੇਂ ਲੱਗਿਆ? ਬਹੁਤ ਸਾਰੇ ਲੋਕ ਹੋਣਗੇ, ਦਰਸ਼ਕ ਨੇ, ਜਿਹੜੇ ਜਾਣਨਾ ਚਾਹੁੰਗੇ। ਤਾਂ ਇਸ ਪਾਤਰ 'ਚ ਮੇਰਾ ਪਿੰਡ ਲੁਕਿਆ ਹੋਇਆ। ਅੱਛਾ ਜੀ। ਹੁਣ ਪਿੰਡ ਦਾ ਰਿਸ਼ਤਾ ਵੀ ਇੰਨਾ ਕੀ ਰਹਿ ਗਿਆ ਕਿ ਸ਼ਹਿਰ ਦੇ ਵਾਸੀ ਹੋ ਗਏ, ਲੁਧਿਆਣੇ ਰਹਿ ਕੇ ਰਹਿਣ ਲੱਗ ਪਏ, ਹੈ ਨਾ। ਤਾਂ ਮੈਂ ਜਦੋਂ ਸ਼ੁਰੂ ਕੀਤਾ ਤਾਂ ਮੈਂ ਆਪਣੇ ਪਿੰਡ ਦਾ ਨਾਂ ਹੀ ਸੁਰਜੀਤ ਪੱਤਰ, ਪੱਤਰ ਕਲਾਂ ਮੇਰਾ ਪਿੰਡ ਹੈ, ਤਾਂ ਮੈਂ ਇਹਦੇ ਲਿਖਿਆ ਸੀਗਾ। ਤਾਂ ਉਹ ਪਰ ਹੋਇਆ ਇਹ ਕਿ ਮੈਂ ਜਦੋਂ ਆਪਣੀਆਂ ਕਵਿਤਾਵਾਂ ਨਵਤੇਜ ਉਹਨਾਂ ਨੂੰ ਭੇਜੀਆਂ, ਤਾਂ ਉਹਨਾਂ ਨੇ ਜਦੋਂ ਮੇਰੀਆਂ ਮਤਲਬ ਮੈਂ ਤੀਜੀ ਵਾਰ ਮੇਰੀਆਂ ਕਵਿਤਾਵਾਂ ਜਿਹੜੀਆਂ ਉਹਨਾਂ ਨੇ ਚੁਣੀਆਂ, ਅਤੇ ਮੈਨੂੰ ਕਹਿੰਦੇ ਕਿ ਤੇਰਾ ਮੈਨੂੰ ਕਵਿਤਾਵਾਂ ਤਾਂ ਬਹੁਤ ਅੱਛੀਆਂ ਲੱਗੀਆਂ, ਪਰ ਤੇਰਾ ਨਾਮ ਨਹੀਂ ਮੈਨੂੰ ਅੱਛਾ ਲੱਗਾ। ਅੱਛਾ ਜੀ। ਸੋ ਮੇਰੇ ਲਈ ਬੜੀ ਦੁਬਿਧਾ ਸੀ, ਮੈਂ ਕਿਹਾ ਹੁਣ ਮੈਂ, ਮੇਰੇ ਟੀਚਰ ਸੀਗੇ ਸੇਠੀ ਸਾਹਿਬ, ਸੁਰਜੀਤ ਸਿੰਘ ਸੇਠੀ, ਅਤੇ ਮੈਂ ਉਹਨਾਂ ਕਿਹਾ ਜੀ ਮੈਂ ਆਪਣਾ ਨਾਮ ਬਦਲਣਾ, ਮੈਂ ਕੋਈ ਤਖਾਲਸ ਰੱਖਣਾ। ਅੱਛਾ ਜੀ। ਅਤੇ ਉਹ ਕਹਿੰਦੇ ਨਹੀਂ, ਕੋਈ ਤਖਾਲਸ ਨਹੀਂ, ਤੇਰਾ ਇਹੀ ਤੇਰਾ ਨਾਮ ਹੋਗਾ। ਅਤੇ ਹੁਣ ਮੈਂ ਉਸ ਵਿਚਕਾਰ ਦੁਬਿਧਾ 'ਚ ਸੀਗਾ, ਅਤੇ ਮੈਂ ਫਿਰ ਤੇ ਹੁਣ ਕਿਹਾ ਵੀ ਤੁਸੀਂ ਐਤਕੀ ਛਾਪ ਦਿਓ, ਇੱਦਾਂ ਹੀ ਫਿਰ ਅੱਗੇ ਮੈਂ ਅਗਲੀ ਤੋਂ ਫਿਰ ਨਾਮ ਆਪਣਾ ਬਦਲੂੰਗਾ। ਖੈਰ ਉਹਨਾਂ ਛਾਪੀਆਂ, ਅਤੇ ਪਰ ਉਹਨਾਂ ਨੇ ਆਪਣੇ ਵੱਲੋਂ ਮੇਰਾ ਨਾਮ ਬਦਲਿਆ, ਉਹਨਾਂ ਲਿਖਿਆ ਸੁਰਜੀਤ ਪੱਤਣ। ਅੱਛਾ। ਉਹਨਾਂ ਨੇ ਡਾਣਾ ਰਾੜੇ ਦੀ ਜਗ੍ਹਾ ਪੱਤਣ ਦੀ ਥਾਂ ਪੱਤਣ ਬਣਾ ਦਿੱਤਾ। ਹਾਂ। ਸੋ ਰਾੜਾ ਲਫ਼ਜ਼ ਤਾਂ ਵੈਸੇ ਤਾਂ ਇਹ ਮਿੱਠਾ ਵੀ ਬਹੁਤ ਆ, ਆਪਾਂ ਕਹਿੰਦੇ ਮਿੱਠੜਾ ਜਾਂ ਮੁੱਖੜਾ, ਉਹ 'ਚ ਰਾੜਾ ਇੱਕ ਬਿਲਕੁਲ ਮਿਠਾਸ ਹੈ, ਖੂਬਸੂਰਤੀ ਦਿੰਦਾ। ਪਰ ਕਈ ਅੱਖਰਾਂ 'ਚ ਰਾੜਾ ਆਪਾਂ ਕਹਿੰਦੇ ਜਿਵੇਂ ਆਪਾਂ ਕਹਿੰਦੇ ਰੰਗੜ ਜਾਂ ਕੋਈ, ਉੱਥੇ ਉਹ ਰਾੜਾ ਇੱਕ ਜ਼ਿਆਦਾ, ਤਾਂ ਨਵਤੇਜ ਨੂੰ ਥੋੜ੍ਹਾ ਜਿਹਾ ਵੀ ਮੈਨੂੰ ਨਾਮ ਬਹੁਤਾ ਇਹੋ ਇਹ 'ਚ ਕੋਮਲਤਾ ਦੀ ਜਾਂ ਮੈਨੂੰ ਥੋੜ੍ਹਾ ਜਿਹਾ ਉਹਨਾਂ ਨੂੰ ਅਪੀਲ ਨਹੀਂ ਅਪੀਲ ਨਹੀਂ ਕਰਦਾ। ਉਹ ਖੈਰ ਵੀ ਬਸ ਬਹੁਤ ਇੱਕ ਮੌਕਾ ਮੇਲ ਹੋਇਆ ਕਿ ਮੈਂ ਆਪਣੀ ਇੱਕ ਕਵਿਤਾ ਦਾ ਅੰਗਰੇਜ਼ੀ ਤਰਜਮਾ ਕੀਤਾ, ਅਤੇ ਕਾਲਜ ਮੈਗਜ਼ੀਨ ਜਿਹੜਾ ਹੁੰਦਾ ਉਹ 'ਚ ਮੈਂ ਛਪਣ ਲਈ ਭੇਜੀ। ਜਦੋਂ ਛਪ ਕੇ ਆਈ ਤਾਂ ਉਹ ਮੇਰਾ ਦੋਸਤ ਵੀਰ ਸਿੰਘ ਰੰਧਾਵਾ, ਬਹੁਤ ਹਾਜ਼ਰ ਜਵਾਬ ਅਤੇ ਖੌਲੀਆ ਬੰਦਾ, ਅਤੇ ਮੈਨੂੰ ਕਹਿੰਦੇ ਇਹ ਤਾਂ ਪੱਤਰ ਬਣਦਾ ਨਹੀਂ, ਉਹ ਜਦੋਂ ਇੰਗਲਿਸ਼ ਛਪ ਕੇ ਆਇਆ ਤਾਂ ਕਹਿੰਦੇ ਤਾਂ
ਪੈਟਰ ਪਟਾਰ ਪਾਟਰ ਉਹਨੇ ਕਈ ਤਰ੍ਹਾਂ ਦੇ ਉਹਦੇ ਕਈ ਤਰ੍ਹਾਂ ਦੀ ਵਰਜ਼ਨਸ ਉਹਦੀਆਂ ਤਿਆਰ ਕਰਤੀਆਂ ਅਤੇ ਪਰ ਜਦੋਂ ਉਹਨੇ ਪਾਟਰ ਕਿਹਾ ਮੈਂ ਕਿਹਾ ਵੀ ਬਸ ਹੁਣ ਮੈਨੂੰ ਮੇਰਾ ਨਾਮ ਮਿਲ ਗਿਆ ਤੋ ਮੈਂ ਪਾਤਰ ਉਹਦੇ ਉਹ 'ਚ ਚੁਣਿਆ ਅਤੇ ਬਸ ਉਸ ਤੋਂ ਬਾਅਦ ਫਿਰ ਜਿਹੜੀਆਂ ਮੇਰੀਆਂ ਅਗਲੀ ਵਾਰ ਛਪੀਆਂ ਉਹ 'ਚ ਮੈਂ ਪਾਤਰ ਪਸੰਦ ਆਇਆ ਹਾਂ ਉਹ ਫਿਰ ਤੇਜ਼ ਹੋਣਾ ਨੇ ਪਸੰਦ ਕਰ ਲਿਆ ਸੇਠੀ ਸਾਹਿਬ ਨੂੰ ਵੀ ਪਸੰਦ ਆ ਗਿਆ ਤੋ ਸੋ ਇੱਕ ਬਹੁਤ ਇਸ ਦੇ ਨਾਲ ਪਾਤਰ ਸਾਹਿਬ ਦੱਸਿਓ ਹੁਣ ਪੱਤੜ ਪੱਤੜ ਤੋਂ ਪਾਤਰ ਦਾ ਸਫ਼ਰ ਹੋ ਗਿਆ ਕਦੇ ਪਾਤਰ ਸੁਣ ਕੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਤੁਸੀਂ ਆਪਣੇ ਪਿੰਡ ਨਾਲੋਂ ਟੁੱਟ ਗਏ ਨਹੀਂ ਪਿੰਡ ਨਾਲੋਂ ਮੈਂ ਜੇ ਕੋਈ ਤਖਾਲਸ ਰੱਖਦਾ ਹੋਰ ਸ਼ਾਇਦ ਫਿਰ ਟੁੱਟਦਾ ਹੁਣ ਮੈਨੂੰ ਪਤਾ ਕਿ ਵੀ ਇਹ ਪਾਤਰ ਕਿੱਥੋਂ ਆਇਆ ਹੁਣ ਮੈਨੂੰ ਪਤਾ ਵੀ ਇਹਦੀਆਂ ਜਿਹਦੀਆਂ ਜੜ੍ਹਾਂ ਤਾਂ ਉਹ ਤਾਂ ਉਸ ਪਿੰਡ ਵਿੱਚ ਹੀ ਨੇ ਵੀ ਇਹਨੂੰ ਫੁੱਲ ਇਹ ਲੱਗ ਗਿਆ ਪਰ ਉਹਦੀਆਂ ਜੜ੍ਹਾਂ ਉੱਥੇ ਨੇ ਸੋ ਮੈਨੂੰ ਇੱਦਾਂ ਦੀ ਨਹੀਂ ਮਹਿਸੂਸ ਹੋਇਆ ਕਿ ਮੈਨੂੰ ਲੱਗਦਾ ਕਿ ਬਲਕਿ ਵੀ ਪਿੰਡ ਇਹਦੇ ਵਿੱਚ ਛੁਪਿਆ ਹੋਇਆ ਮੇਰਾ ਪਿੰਡ ਇਹਦੇ ਵਿੱਚ ਪਿੰਡ ਦੀ ਮਹਿਕ ਇਹ 'ਚ ਸ਼ਾਮਲ ਹੈ ਯਾਦ ਹੈ ਜੀ ਤੁਸੀਂ ਪਹਿਲੀ ਆਪਣੀ ਰਚਨਾ ਕਦੋਂ ਕਿਹੜੀ ਅਤੇ ਕਿੱਥੇ ਲਿਖੀ ਸੀ ਪਹਿਲੀ ਜਿਹੜੀਆਂ ਤੁਕਬੰਦੀ ਤਾਂ ਮੈਂ ਬਹੁਤ ਯਾਨੀ ਸਕੂਲ ਸਮੇਂ ਤੋਂ ਸ਼ੁਰੂ ਕਰਤੀ ਪਰ ਜਿਹੜੀਆਂ ਜਦੋਂ ਮੈਂ ਕਹਿੰਦਾ ਹੁਣ ਕਿ ਮੈਂ ਖੂਹ ਪੁੱਟਣਾ ਤਾਂ ਸ਼ੁਰੂ ਕਰਤਾ ਬਹੁਤ ਅਰਲੀ ਪਰ ਉਹ 'ਚੋਂ ਪਾਣੀ ਬਹੁਤ ਦੇਰ ਬਾਅਦ ਨਿਕਲਿਆ ਕਿ ਉਹ ਮਿੱਟੀ ਦੀ ਨਿਕਲਦੀ ਸੀ ਅਤੇ ਅਜੇ ਵੀ ਸ਼ਾਇਦ ਪਾਣੀ 'ਚ ਮਿੱਟੀ ਰਲੀ ਹੋਵੇ ਲੇਕਿਨ ਮੈਂ ਜਦੋਂ ਕਾਲਜ ਦਾ ਇੱਕ ਸਾਲ ਮੈਂ ਪੜ੍ਹ ਚੁੱਕਾ ਦੂਜੇ ਸਾਲ ਜਦੋਂ ਮੈਂ ਕਿਹੜੇ ਕਾਲਜ ਦੀ ਗੱਲ ਹੈ ਜੀ ਮੈਂ ਰਣਧੀਰ ਕਾਲਜ ਕਪੂਰਥਲਾ ਤੋਂ ਮੈਂ ਗ੍ਰੈਜੂਏਸ਼ਨ ਕੀਤੀ ਤਾਂ ਉਹ ਉਹਦੇ ਮੈਂ ਦੂਸਰੇ ਸਾਲ ਜਦੋਂ ਮੈਨੂੰ ਯਾਨੀ ਇੱਕ ਦਿਨ ਲੱਗਿਆ ਕਿ ਇਹ ਆ ਕਵਿਤਾ ਕਿ ਉਹ ਕਵਿਤਾ ਦੇ ਵਾਂਗ ਹੀ ਮੈਨੂੰ ਜਿੱਦਾਂ ਉਦੋਂ ਮੈਨੂੰ ਪਹਿਲੀ ਵਾਰ ਇੱਦਾਂ ਮਹਿਸੂਸ ਹੋਇਆ ਕਿ ਚੰਗਾ ਕਵਿਤਾ ਦੀ ਇੱਕ ਥਰਥਰਾਹਟ ਮੈਂ ਜਿੱਦਾਂ ਮਹਿਸੂਸ ਕਰਦਾ ਨਾ ਬੰਦਾ ਅਤੇ ਮੈਂ ਆਪਣੇ ਯਾਨੀ ਜਦੋਂ ਮੈਂ ਕਾਲਜ ਤੋਂ ਆਇਆ ਮੈਂ ਕਾਲਜ ਤੋਂ ਆਉਣ ਬਾਅਦ ਹੀ ਮੈਂ ਨਾ ਘਰੋਂ ਚਲਾ ਗਿਆ ਅਤੇ ਬਾਹਰ ਇੱਦਾਂ ਯਾਨੀ ਪਿੰਡ ਫਿਰਨੀ ਖੇਤਾਂ 'ਚ ਜਿੱਦਾਂ ਮੈਂ ਨਿਕਲ ਗਿਆ ਅਤੇ ਉੱਥੇ ਮੈਂ ਯਾਨੀ ਕਵਿਤਾ ਬੈਠ ਕੇ ਲਿਖੀ ਉਹਦਾ ਕਵਿਤਾ ਦਾ ਨਾ ਗਾਇਕਾ ਸੀ ਯਾਦ ਹੈ ਜੀ ਗਾਇਕ ਹੁਣ ਬੜੀ ਮੈਨੂੰ ਮੈਂ ਤੁਹਾਨੂੰ ਥੋੜ੍ਹੀ ਜਿੰਨੀ ਯਾਦ ਹੈ ਯਾਦ ਕਰਾਉਣਾ ਔਰ ਉਹਦਾ ਯਾਨੀ ਉਹਦੇ ਪਿਛੋਕੜ 'ਚ ਵੀ ਸੀ ਕਿ ਉਹ ਤੋਂ ਪਹਿਲਾਂ ਵੀ ਮੈਂ ਲਿਖਦਾ ਸੀ ਗੀਤ ਲਿਖਦਾ ਸੀਗਾ ਜੋੜਦਾ ਸੀ ਗੀਤ ਯਾਨੀ ਜੋੜ ਤੁਕਬੰਦੀ ਕਹਿ ਸਕਦੇ ਹਾਂ ਤੁਕਬੰਦੀ ਕਹਿ ਸੀ ਪਰ ਉਹ ਗੀਤ ਜੁੜ ਜਾਂਦੇ ਸੀ ਪਰ ਉਹਨਾਂ 'ਚ ਮੇਰੇ ਅਹਿਸਾਸ ਨਹੀਂ ਸੀ ਉਹ ਅਹਿਸਾਸ ਬਗਾਨੇ ਜਿਹੇ ਸੀਗੇ ਅਤੇ ਉਹ ਮਤਲਬ ਉਹ ਗੀਤ ਸਾਡੇ ਉਹੀ ਸੇਠੀ ਸਾਹਿਬ ਫਿਰ ਉਹਦੇ ਗੱਲ ਆਉਂਦਾ ਕਿ ਉਹਨਾਂ ਸਾਡੀ ਇੱਕ ਟੀਮ ਬਣਾਈ ਅਸੀਂ ਕਿਤੇ ਕਾਵ ਪ੍ਰਤੀਯੋਗਤਾ 'ਚ ਹਿੱਸਾ ਲੈਣ ਜਾਣਾ ਸੀ ਅਤੇ ਮੇਰੇ ਨਾਲ ਇੱਕ ਸਾਡੇ ਉਹ ਜਿਹੜੇ ਸਾਡੇ ਹਮ ਜਮਾਤਨ ਸੀ ਸਾਡੀ ਗਾਇਕ ਸੀ ਉਹ ਬਹੁਤ ਅੱਛੀ ਗਾਉਂਦਾ ਸੀ ਅਤੇ ਉਹਨੂੰ ਸਿਰ ਸਮਝ ਕਿ ਤੂੰ ਇਹ ਗੀਤ ਗਾ ਦੇ ਅਤੇ ਇਹਨੂੰ ਆਪਣਾ ਰਸਿਆ ਕਿਆ ਕਿ ਗਾ ਦੇ ਹੁੰਦਾ ਵੀ ਇਹ ਝੂਠ ਬੋਲਦੀ ਇੰਨਾ ਕੁ ਕਿ ਸ਼ਹਿਰ 'ਚ ਦੇ ਨੰਬਰ ਜ਼ਿਆਦਾ ਹੁੰਦੇ ਆ ਅਤੇ ਇਹ ਆਪਣਾ ਚੀਜ਼ ਪੜ੍ਹ ਦੂੰ ਮੈਂ ਜਦੋਂ ਉਹਨੇ ਉਹ ਗੀਤ ਗਾਇਆ ਤਾਂ ਮੈਨੂੰ ਜਿਹੜੀ ਮੇਰੇ ਲਈ ਉਹ ਪਹਿਲਾਂ ਤਜਰਬਾ ਸੀ ਕਿ ਮੇਰਾ ਕੋਈ ਗੀਤ ਗਾ ਰਿਹਾ ਤੋ ਮੈਨੂੰ ਇੱਕ ਬਹੁਤ ਜਿਹਨੂੰ ਕਹਿੰਦੇ ਕਿ ਅਨੂਠੇ ਕਿਸਮ ਦਾ ਅਨੁਭਵ ਹੋਇਆ ਮੈਨੂੰ ਲੱਗਾ ਜਿਵੇਂ ਮੇਰੇ ਸ਼ਬਦ ਕੋਈ ਰੰਗ ਹੋਣ ਅਤੇ ਉਹ ਕੋਈ ਸਰੋਵਰ ਹੋਵੇ ਜਾਂ ਉਹਦੇ ਵਿੱਚ ਉਹਦੀਆਂ ਲਹਿਰਾਂ 'ਚ ਮੇਰੇ ਸ਼ਬਦ ਘੁਲ ਰਹੇ ਯਾਨੀ ਇਹ ਮੇਰਾ ਉਸ ਉਮਰ 'ਚ ਅਨੁਭਵ ਸੀਗਾ ਅਤੇ ਪਰ ਉਹਨੂੰ ਉਸ ਗੀਤ ਗਾਉਣ ਨਾਲ ਕੋਈ ਫਰਕ ਨਹੀਂ ਸੀਗਾ ਤੋ ਮੈਂ ਉਹ ਤੋਂ ਬਾਅਦ ਯਾਨੀ ਮੈਂ ਲਿਖਿਆ ਕਿ ਤੂੰ ਅੱਜ ਮੇਰਾ ਗੀਤ ਗਾਵਿਆ ਮੇਰਾ ਸੁਪਨਾ ਤਾਂ ਕੁਛ ਇਉਂ ਸੀ ਜ਼ਖਮੀ ਹੰਸ ਉਡੇ ਸਰਵਰ 'ਚੋਂ ਪਾਣੀ ਵਿੱਚ ਪਿਆਜ਼ੀ ਰਵਾਂ ਜਲ ਤਲ ਨੂੰ ਚਰਨਾਟਾਂ ਛਿੜੀਆਂ ਕਿ ਆਪਣੇ ਆਪ 'ਚ ਉਹ ਬੜੀ ਮੁਸ਼ਕਲ ਵੀ ਲੈਂਗੁਏਜ ਸੀ ਪਰ ਮੈਂ ਉਦੋਂ ਬਹੁਤ ਮੇਰੇ 'ਤੇ ਪ੍ਰਭਾਵ ਸੀਗਾ ਬਾਬਾ ਬਲਵੰਤ ਜਿਹੜੇ ਸਾਡੇ ਬਹੁਤ ਅੱਛੇ ਕਵੀ ਸੀ ਉਹਨਾਂ ਦੀ ਲੈਂਗੁਏਜ 'ਚ ਲੱਗਦੀ ਹੈ ਉਸ ਸੋ ਉਹ ਮੇਰੀ ਪਹਿਲੀ ਫਿਰ ਜਿਹੜੀ ਤੇਜ਼ ਹੋਣਾ ਚਾਹੀਦੀ ਸੀ ਉਹ ਪਹਿਲੀ ਮੇਰੀ ਕਵਿਤਾ ਜਿਹਨੂੰ ਮੈਂ ਪਹਿਲੀ ਕਵਿਤਾ ਕਹਿੰਦਾ ਤੋ ਇਹੀ ਸੀ ਸੋ ਪਹਿਲੀ ਕਿਤਾਬੀ ਰੂਪ ਕਦੋਂ ਕਾਇਆ ਜੀ ਕਿਤਾਬੀ ਰੂਪ ਮੇਰਾ ਮੇਰੀ ਪੋਇਟਰੀ ਦਾ 78 ਜਾਂ 79 ਸ਼ਾਇਦ ਕਿਹੜੀ ਸੀ ਜੀ ਕਿਤਾਬ ਇਹ ਹਵਾ ਵਿੱਚ ਲਿਖੇ ਹਰਫ ਹਾਂ ਹਵਾ ਵਿੱਚ ਲਿਖੇ ਹਰਫ ਜਿਹੜੀ ਮੇਰੀ ਪਹਿਲੀ ਇਕੱਲੇ ਦੀ ਪਹਿਲਾਂ ਤੋਂ ਥੋੜ੍ਹਾ ਸੰਪਾਦਿਤ ਇੱਦਾਂ ਆਉਂਦੇ ਨੇ ਜਿਵੇਂ ਕਿ ਅਸੀਂ ਕੋਲਾਜ ਕਿਤਾਬ ਤਿੰਨ ਜਣਿਆਂ ਨੇ ਛਾਪੀ ਸੀ ਪਰਮਿੰਦਰ ਜੀਤ ਜਗਿੰਦਰ ਕੈਰੋਂ ਅਤੇ ਮੇਰੀ ਲੇਕਿਨ ਜਿਹੜੀ ਮੇਰੀ ਉਹ ਗਜ਼ਲਾਂ ਦੀ ਕਿਤਾਬ ਜਾਂ ਪਹਿਲੀ ਕਿਤਾਬ ਜਿਹਨੂੰ ਮੈਂ ਆਪਣੀ ਮੁਕੰਮਲ ਕਿਤਾਬ ਕਹਿੰਦਾ ਹਵਾ ਵਿੱਚ ਲਿਖਿਆ ਹਰਫ ਉਹ ਸਾਰੀਆਂ ਗਜ਼ਲਾਂ ਹੀ ਸੀ
ਅਤੇ ਉਹ ਵੀ ਮੇਰੇ ਵਿਦਿਆਰਥੀ ਜਨਮੇਜਾ ਸਿੰਘ ਜੌਹਲ ਜੀ ਉਹ ਉਹਨਾਂ ਪ੍ਰੈਸ ਲਾਈ ਉਹ ਛਾਪਾਖਾਨਾ ਜਿਵੇਂ ਪੁਰਾਣੀ ਪ੍ਰੈਸ ਹੁੰਦੀ ਸੀ ਮੈਨੂੰ ਕਹਿੰਦੇ ਮੈਂ ਤੁਹਾਡੀ ਕਿਤਾਬ ਛਾਪਣੀ ਹੈ ਪਹਿਲੀ ਕਿਤਾਬ ਤੁਹਾਡੀ ਛਾਪਣੀ ਹੈ ਡਾਕਟਰ ਸਾਹਿਬ ਇਹ ਦੱਸਿਓ ਬਹੁਤ ਸਾਰੇ ਲੋਕ ਨੇ ਉਹ ਬਹੁਤ ਕਮਾਲ ਦਾ ਲਿਖਦੇ ਹੈ ਕਿਸੇ ਕਵੀ ਦਰਬਾਰ ਦਾ ਜਦੋਂ ਹਿੱਸਾ ਬਣਦੇ ਹੈ ਕੋਈ ਗੱਲ ਨਹੀਂ ਬਣਦੀ ਬਹੁਤ ਸਾਰੇ ਲੋਕ ਨੇ ਭਾਵੇਂ ਬਹੁਤਾ ਵਧੀਆ ਨਹੀਂ ਲਿਖਦੇ ਪਰ ਜਦੋਂ ਕਿਸੇ ਕਵੀ ਦਰਬਾਰ 'ਚ ਜਾਂਦੇ ਹੈ ਛਾ ਜਾਂਦੇ ਹੈ ਇਹਦਾ ਕੀ ਕਾਰਨ ਹੁੰਦਾ ਜੀ ਇਹ ਦੇਖੋ ਮਤਲਬ ਇੱਕ ਜਿਹੜੀ ਪੇਸ਼ਕਾਰੀ ਪਰਫੋਰਮੈਂਸ ਬਹੁਤ ਵੱਡੀ ਬਹੁਤ ਵਧੀਆ ਇੱਕ ਉਹ ਵੀ ਪੂਰਾ ਹੁਨਰ ਹੈ ਜੀ ਬਹੁਤ ਸਾਰੇ ਕਵੀ ਬਹੁਤ ਅੱਛੇ ਕਵੀ ਵੀ ਨੇ ਲੇਕਿਨ ਉਹ ਜਦੋਂ ਆਪਣੀ ਕਵਿਤਾ ਪੜ੍ਹਦੇ ਉਹਦਾ ਪ੍ਰਭਾਵ ਜੇ ਉਹਨਾਂ ਦੀ ਕਵਿਤਾ ਕੋਈ ਹੋਰ ਪੜ੍ਹਦੇ ਪ੍ਰਭਾਵ ਉਹ ਤਾਂ ਦਾਦ ਲੈ ਜਾਂਦਾ ਅਤੇ ਉਹ ਸ਼ਾਇਦ ਆਪ ਨਹੀਂ ਉਹ ਮਤਲਬ ਬੰਦੇ ਦੀ ਜਿਹੜੀ ਸਮਝ ਲਓ ਕਿ ਇੱਕ ਪਰਫੋਰਮੈਂਸ ਤੁਸੀਂ ਕਿੱਦਾਂ ਪਰਫੋਰਮ ਕਰਦੇ ਹੋ ਤੁਸੀਂ ਔਡੀਅੰਸ ਨਾਲ ਰਿਸ਼ਤਾ ਕਿਵੇਂ ਜੋੜ ਲੈਂਦੇ ਹੋ ਸੋ ਆਪਣੇ ਆਪ 'ਚ ਇੱਕ ਵੱਖਰਾ ਹੁਨਰ ਹੈ ਜੀ ਅਤੇ ਬਹੁਤ ਸਾਰੇ ਆਲੋਚਕ ਮੈਂ ਇਹ ਕਹਿੰਦੇ ਸੁਣਿਆ ਕਿ ਸੁਰਜੀਤ ਪਾਤਰ ਯਾਰ ਉਦੋਂ ਦਾਦ ਲੈ ਲੈਂਦਾ ਜਦੋਂ ਤਰੰਨ ਚੁਗਾਉਂਦਾ ਤੁਹਾਡੇ ਕੰਨੀ ਕਦੇ ਗੱਲ ਪਈ ਹੈ ਜੀ ਹਾਂ ਨਹੀਂ ਮੇਰੇ ਕੰਨੀ ਤਾਂ ਅਕਸਰ ਪੈਂਦੀ ਹੈ ਪੈਂਦੀ ਰਹਿੰਦੀ ਹੁੰਦੀ ਤੋ ਮੈਂ ਜਾਣੀ ਇੱਦਾਂ ਉਹ ਇਹ ਗੱਲ ਹੈ ਕਿ ਜਿੱਦਾਂ ਹੁਣ ਸ਼ਿਵ ਕੁਮਾਰ ਬਟਾਲਵੀ ਜੀ ਜੀ ਉੱਥੇ ਵੀ ਬਹੁਤ ਲੋਕ ਇੱਦਾਂ ਲਾਉਂਦੇ ਸੀ ਕਿ ਹੈ ਨਾ ਲੇਕਿਨ ਹੁਣ ਸ਼ਿਵ ਕੁਮਾਰ ਨਹੀਂ ਗਾ ਰਿਹਾ ਲੇਕਿਨ ਅਜੇ ਵੀ ਉਹਦੀ ਕਿਤਾਬ ਪੜ੍ਹੀ ਜਾ ਰਹੀ ਆ ਉਹਨੂੰ ਪੜ੍ਹੀ ਜਾ ਸੋ ਇੱਦਾਂ ਹੁੰਦਾ ਕਿ ਇਹ ਠੀਕ ਹੈ ਜਿੱਦਾਂ ਹੁਣ ਗਾਇਨ ਤਾਂ ਅਸੀਂ ਕਹਿੰਦੇ ਹੀਰ ਵਾਰਸਿਆਂ ਨੇ ਵੀ ਆਪਣੀ ਹੀਰ ਗਾਈ ਜਾਂ ਅਸੀਂ ਗੁਰਬਾਣੀ ਨੂੰ ਵੀ ਗਾ ਕੇ ਗੁਰਬਾਣੀ ਦਾ ਗਾਇਨ ਕਰਦੇ ਹਾਂ ਸੋ ਉਸ ਚੀਜ਼ ਨਾਲ ਉਹ 'ਚ ਇੱਕ ਰਸ ਸ਼ਾਮਿਲ ਹੁੰਦਾ ਔਰ ਉਹ ਇੱਕ ਸਾਡੇ ਤੱਕ ਪਹੁੰਚਦੀ ਵੀ ਆ ਸਾਨੂੰ ਪਹਿਲਾਂ ਜਾਣੀ ਇੱਕ ਤਰ੍ਹਾਂ ਸਾਨੂੰ ਜੋੜ ਲੈਂਦੀ ਆ ਸੋ ਇਹ ਜਿਹੜੀ ਇਹ ਜਿਹੜਾ ਹੁਨਰ ਹੋਣਾ ਕਹਿਣ ਦਾ ਸੁਣਾਉਣ ਦਾ ਇਹਦਾ ਵੀ ਇੱਕ ਮੁੱਲ ਹੈ ਬਿਲਕੁਲ ਬਹੁਤ ਸਾਰੇ ਲੋਕ ਨੇ ਮੈਂ ਜਦੋਂ ਉਹਨਾਂ ਦੇ ਨਾਲ ਗੱਲ ਕਰਦਾ ਉਹ ਕਹਿੰਦੇ ਯਾਰ ਜ਼ਿੰਦਗੀ 'ਚ ਕੁਛ ਵੀ ਬਣ ਜਾਓ ਕਵੀ ਨਾ ਬਣਿਓ ਇਹਦੇ 'ਤੇ ਕੀ ਕਹਿਣਾ ਮੈਂ ਤੁਹਾਨੂੰ ਹਾਸੇ ਦੀ ਇੱਕ ਗੱਲ ਸੁਣਾਉਣਾ ਮੈਂ ਜਾਣੀ ਸਾਡੇ ਮੇਰੀ ਜੀਵਨ ਸਾਥਣ ਭੁਪਿੰਦਰ ਹੈ ਨਾ ਉਹ ਬਹੁਤ ਅੱਛੀ ਉਹ ਮਤਲਬ ਉਹ ਤਾਂ ਉਹ ਮੇਰੀਆਂ ਗਜ਼ਲਾਂ ਸੁਣ ਲੈਂਦੇ ਜੋ ਨਹੀਂ ਸੁਣਦੇ ਗਾ ਵੀ ਲੈਂਦੇ ਆ ਅੱਛਾ ਜੀ ਬਹੁਤ ਅੱਛੇ ਗਾਉਂਦੇ ਆ ਤੋ ਪਰ ਜਦੋਂ ਮੈਂ ਕਹਿੰਦਾ ਨਾਰਾਜ਼ ਹੋਣ ਫਿਰ ਮੇਰੇ ਕੋਲੋਂ ਉਹ ਮੇਰੇ ਨਾਲ ਕਈ ਵਾਰੀ ਮਸ਼ਕਰੀ ਵੀ ਕਰਦੇ ਆ ਮੈਨੂੰ ਯਾਦ ਹੈ ਇੱਕ ਵਾਰ ਸਾਡੇ ਘਰ ਕੋਈ ਮਹਿਮਾਨ ਆਏ ਹੋਏ ਅਤੇ ਅਸੀਂ ਚਾਹ ਪੀ ਰਹੇ ਤਾਂ ਉਹ ਪੁੱਛਦੇ ਭੁਪਿੰਦਰ ਨੂੰ ਕਹਿੰਦੇ ਭੈਣ ਜੀ ਤੁਹਾਡੇ ਘਰ 'ਚ ਕੋਈ ਹੋਰ ਵੀ ਲਿਖਦਾ ਇਹਨਾਂ ਤੋਂ ਬਿਨਾਂ ਅੱਛਾ ਜੀ ਉਹ ਕਹਿੰਦੇ ਨਹੀਂ ਬਾਕੀ ਤਾਂ ਸਾਰੇ ਠੀਕ ਆ ਕਿ ਇੱਕ ਮੁੰਡਾ ਨਾ ਠੀਕ ਹੈ ਅਤੇ ਚਲੋ ਇਹ ਤਾਂ ਮਜ਼ਾਕ ਦੀਆਂ ਗੱਲਾਂ ਨੇ ਲੇਕਿਨ ਇਹ ਆ ਕਿ ਜਿਹੜੀ ਕਵੀਆਂ ਦੇ ਨਾਲ ਜਿਹੜਾ ਕਵੀਆਂ ਬਾਰੇ ਕੁਛ ਤਾਂ ਕਵੀਆਂ ਦੇ ਲਤੀਫੇ ਹੀ ਹੁੰਦੇ ਆ ਕਿ ਕਵੀ ਇੱਦਾਂ ਕਰਦੇ ਆ ਅਤੇ ਬਾਕੀ ਕਵੀ 'ਚ ਅਸੀਂ ਇੱਕ ਮੰਨਦੇ ਹਾਂ ਕਿ ਦੀਵਾਨਗੀ ਦਾ ਹਿੱਸਾ ਜ਼ਰੂਰ ਸ਼ਾਮਿਲ ਹੁੰਦਾ ਕਵੀ ਦੀ ਸ਼ਖਸੀਅਤ 'ਚ ਕਵੀ ਦੇ ਬੋਲਾਂ 'ਚ ਕਵੀ ਦੇ ਵਿਵਹਾਰ 'ਚ ਲੇਕਿਨ ਸਾਡੀ ਜਿਹੜੀ ਮੈਂ ਸਮਝਦਾ ਕਿ ਸਾਡੀ ਕੌਮ ਜਾਂ ਸਾਡੀ ਪਰੰਪਰਾ ਕਵੀਆਂ ਨੂੰ ਪਿਆਰ ਕਰਨ ਵਾਲੀ ਪਰੰਪਰਾ ਹੀ ਆ ਬੇਸ਼ੱਕ ਆਪਾਂ ਜਿਹੜਾ ਇੱਕ ਗ੍ਰੀਕ 'ਚ ਫਿਲੋਸਫਰ ਹੋਇਆ ਪਲੈਟੋ ਉਹਨੇ ਕਿਹਾ ਸੀ ਮੈਂ ਆਪਣੇ ਮੇਰੇ ਗਣਰਾਜ 'ਚ ਕਵੀਆਂ ਦੀ ਕੋਈ ਥਾਂ ਨਹੀਂ ਵੀ ਉਹ ਕਹਿੰਦਾ ਸੀ ਕਵੀ ਜਿਹੜੇ ਆ ਉਹ ਨਦੀਨ ਨੂੰ ਸਿੰਜਦੇ ਆ ਕਿ ਉਹ ਫਸਲ ਨੂੰ ਨਹੀਂ ਸਿੰਜਦੇ ਜਿਹੜੀਆਂ ਅਸੀਂ ਵਿੱਚੋਂ ਕੱਢਣੀਆਂ ਹੁੰਦੀਆਂ ਚੀਜ਼ਾਂ ਉਹਨਾਂ ਨੂੰ ਬੰਦਿਆਂ ਦੇ ਲੇਕਿਨ ਉਹਦੇ ਫਿਰ ਜਿਹਦਾ ਸ਼ਿਸ਼ ਸੀਗਾ ਪਲੈਟੋ ਦਾ ਅਰਸਤੂ ਉਹਨੇ ਫਿਰ ਆਪਣੇ ਗੁਰੂ ਨੂੰ ਗੁਰੂ ਦੀ ਗੱਲ ਨੂੰ ਬਦਲਿਆ ਜਾਂ ਉਹਨੂੰ ਥੋੜ੍ਹਾ ਦਰੁਸਤ ਕੀਤਾ ਉਹਨੇ ਕਿਹਾ ਕਿ ਕਵੀ ਜਿਹੜੇ ਆ ਉਹ ਤੁਹਾਡਾ ਬੰਦੇ ਦਾ ਵਰੀਚਨ ਕਰਦੇ ਆ ਕਿ ਜੇ ਉਹਨੂੰ ਰੁਆ ਵੀ ਦਿੰਦੇ ਆ ਤਾਂ ਉਹਦੇ ਦਿਲ ਨੂੰ ਨਾ ਅਤੇ ਉਹ ਉਹਨੂੰ ਇੱਕ ਤਰ੍ਹਾਂ ਜਿਵੇਂ ਖਾਸ ਕਰਕੇ ਦੁਖਾਂਤ ਜਦੋਂ ਕੋਈ ਵਾਪਰਦਾ ਜਿਹੜੀ ਟ੍ਰੈਜਡੀ ਨਾਟਕ ਦਾ ਰੂਪ ਹੈ ਕਿਉਂਕਿ ਉਹ ਹੁੰਦੀ ਆ ਅਤੇ ਲੋਕ ਉੱਥੋਂ ਬਹੁਤ ਰੋ ਕੇ ਨਿਕਲਦੇ ਆ ਪਰ ਉਹਨਾਂ ਦਾ ਵਿਰੇਚਨ ਹੁੰਦਾ ਉਹਨਾਂ ਦਾ ਮਨ ਅੱਗੇ ਨਾਲੋਂ ਸ਼ੁੱਧ ਅਤੇ ਸਾਫ਼ ਹੋ ਜਾਂਦਾ ਦੋਸਤੋ ਆਓ ਅੱਜ ਦੀ ਇਸ ਮੁਲਾਕਾਤ ਨੂੰ ਹੋਰ ਅੱਗੇ ਤੋਰਦਿਆਂ ਸਮਾਂ ਆਖ ਰਿਹਾ ਕਿ ਬ੍ਰੇਕ 'ਤੇ ਜਾਣਾ ਪਏਗਾ ਪਰ ਬ੍ਰੇਕ ਦੇ ਉਸ ਪਾਰ ਅਸੀਂ ਅਗਲੀ ਅਤੇ ਆਖਰੀ ਮੰਜ਼ਿਲ ਵੱਲ ਵੱਧ ਚੁੱਕੇ ਹੋਵਾਂਗੇ ਅਤੇ ਗੱਲਬਾਤ ਸਾਡੀ ਕੂਣੀ ਮੋੜ ਤੱਕ ਪਹੁੰਚਣ ਵਾਲੀ ਹੈ ਪ੍ਰ
Prime Asia TV nu tusi hun India vich vi dekh sakde ho Amazon Fire Stick de zariye. Watch us worldwide on Yap TV, Apple TV, Smart TV, Xbox, PS4, Amazon Fire Stick, Roku and other platforms. Ja tusi apne Apple ja Android phone vich saadi app vi download kar sakde ho te sab to zaruri saada YouTube channel subscribe karna na bhulna. Prime Asia TV tuhada apna tuhade layi. दोस्तों ब्रेक तो बाद एक बार फिर जिया आखिरी हाँ जिते कितने भी प्राइम एशिया वेख रहे हो असी अज माण महसूस कर रहे हैं कि साढ़े अज मेहमान हैं डॉक्टर सुरजीत पात्र जी। पात्र साहब बहुत सारिया गल्लां बातां कि उन्हां दा सफ़र किवें शुरू होया ते पंजाबीयत वास्ते की कुछ करना चाहते हैं की कुछ किया जा रहा है यह सारिया गल्लां अज दी मुलाकात विच हो रही ने। आओ फिर एक बार पात्र साहब दे नाल गल्लबात करिए। डॉक्टर साहब चलते चलते आपां प्रोग्राम की आखिरी मंजिल वल वध चुके हैं। कुछ एक फटाफट सवाल ने जी, हर सवाल का जवाब बड़ा सुखाला एक ही देना पैना जी तुहानू। सारिया किताबां तुहाडियां पईयां जी इत्थे, उहनां विच्चों किहड़ी किताब आपदी चुकोगे ते उच्चों सिर्फ एक ही नज़म पढ़न दा तुहानू मौका है, उह किहड़ी पढ़ोगे? ਵੱਖਰੇ ਮੌਕੇ 'ਤੇ ਵੱਖਰੀ ਪੜ੍ਹੂੰਗਾ, ਹੁਣ ਮੈਨੂੰ ਪਤਾ ਨਹੀਂ ਕਿ ਅੱਜ ਇਸ ਮੌਕੇ 'ਤੇ ਕੀ ਪੜ੍ਹੋਗੇ ਜੀ। ਸਾਹਿਤ ਮੈਨੂੰ ਯਾਦ ਆ ਰਹੀ ਹੈ ਕਿ ਮੈਨੂੰ ਹੁਣ ਯਾਦ ਆ ਰਹੀ ਸੀ ਇੱਥੇ ਆ ਕੇ ਕਿ ਚੱਲ ਪਾਤਰ ਹੁਣ ਢੂੰਡਣ ਚੱਲੀਏ ਭੁੱਲੀਆਂ ਹੋਈਆਂ ਥਾਵਾਂ, ਕਿੱਥੇ ਕਿੱਥੇ ਛੱਡ ਆਏ ਹਾਂ ਅਣਲਿਖੀਆਂ ਕਵਿਤਾਵਾਂ। ਕਿਉਂਕਿ ਉੱਚ ਸਿਵਾ ਇੱਕ ਸ਼ੇਰ ਕੇ ਮੇਰੇ ਲਈ ਜੋ ਤੀਰ ਬਣੇ ਸਨ ਉਹ ਹੋਰ ਕਲੇਜੇ ਲੱਗੇ, ਕਿੰਜ ਸਾਹਿਬਾਂ ਨੂੰ ਆਪਣੀ ਆਖਾਂ ਮੈਂ ਕਿਉਂ ਮਿਰਜ਼ਾ ਸਤਵਾਵਾਂ, ਔਰ ਮਾਰੂ ਥਲ 'ਚੋਂ ਭੱਜ ਆਇਆ ਮੈਂ ਆਪਣੇ ਪੈਰ ਬਚਾ ਕੇ ਪਰ ਉੱਥੇ ਰਹਿ ਗਈਆਂ ਜੋ ਸਨ ਮੇਰੀ ਖਾਤਰ ਰਾਵਾਂ। ਬਹੁਤ ਅੱਛੇ ਡਾਕਟਰ ਸਾਹਿਬ, ਹੁਣ ਅਗਲਾ ਸਵਾਲ ਇਹ ਹੈ ਕਿ ਸਾਰੇ ਜਿੰਨੇ ਕਵੀ ਨੇ ਜਿੰਨੇ ਗਜ਼ਲਗੋ ਨੇ ਸਾਰਿਆਂ ਦੀਆਂ ਕਿਤਾਬਾਂ ਪਈਆਂ ਨੇ, ਉਹਨਾਂ ਵਿੱਚੋਂ ਜੇ ਤੁਹਾਨੂੰ ਮੌਕਾ ਇਹ ਦਿੱਤਾ ਜਾਣਾ ਕਿ ਇਹਨਾਂ ਵਿੱਚੋਂ ਇੱਕ ਕਿਤਾਬ ਤੁਸੀਂ ਚੁੱਕਣੀ ਹੈ ਜੀ, ਭਾਵ ਤੁਹਾਡੇ ਪਸੰਦੀਦਾ ਉਹ ਕੌਣ ਹੋਏਗਾ ਜਿਸ ਨੂੰ ਚੁੱਕ ਕੇ ਤੁਸੀਂ ਪੜ੍ਹਨਾ ਚਾਹੋਗੇ? ਨਹੀਂ ਮੈਂ ਤਾਂ ਉਹ ਸਾਰੇ ਹੀ ਦਮ ਪੇਪਰ 'ਚ ਲੈ ਲੈਣੇ ਮੈਨੂੰ। ਨਹੀਂ ਉੱਥੇ ਆਪਸ਼ਨ ਨਹੀਂ ਨਾ ਜੀ ਸਾਰੀਆਂ ਚੁੱਕਣ ਦੀਆਂ, ਸਿਰਫ ਇੱਕ ਦੀ ਹੈ ਜੀ। ਦੇਖੋ ਜਿਹੜੇ ਮੈਂ ਆਪਣੇ ਹੁਣ ਉੱਥੇ ਕਾਲਜ ਮੈਂ ਜਿੱਦਾਂ ਹੁਣ ਮੇਰਾ ਬਾਬਾ ਬਲਵੰਤ ਬਹੁਤ ਫੇਵਰੇਟ ਕਵੀ ਸੀਗਾ, ਤੋ ਜਿੱਦਾਂ ਅਜੇ ਮੈਨੂੰ ਲੰਘ ਗਏ ਹਨ ਊਠਾਂ ਵਾਲੇ ਅਰਸ਼ਾਂ ਤੱਕ ਪਰਛਾਵੇਂ ਪਾ ਕੇ ਮਾਰੂ ਥਲ 'ਤੇ ਥੰਮ ਹਿਲਾ ਕੇ। ਚਲੋ ਮੈਂ ਬਾਬਾ ਬਲਵੰਤ 'ਤੇ ਤੁਹਾਨੂੰ ਤੁਹਾਡਾ ਜਵਾਬ ਦੇ ਦੇਣਾ। ਬਹੁਤ ਅੱਛੇ ਗੀਤ ਸੰਗੀਤ ਸੁਣਦੇ ਰਹਿੰਦੇ ਹੋ ਜੀ, ਕਿਉਂਕਿ ਤੁਹਾਡਾ ਮੈਨੂੰ ਪਤਾ ਮੌਸੀਕੀ ਨਾਲ ਵਾ, ਹਾਂਜੀ ਹਾਂਜੀ, ਖੁਦ ਵੀ ਬਹੁਤ ਵਧੀਆ ਗਾਉਂਦੇ ਹੋ ਜੀ ਤੁਸੀਂ। ਪੰਜਾਬੀ ਕਲਾਕਾਰਾਂ ਦੇ ਵਿੱਚੋਂ ਜੇਕਰ ਕਿਸੇ ਕਲਾਕਾਰ ਨੂੰ ਸੁਣਨਾ ਪਵੇ, ਤੁਸੀਂ ਆਪਣੀ ਰੂਹ ਦੀ ਖੁਰਾਕ ਵਾਸਤੇ ਸੁਣਨਾ ਹੋਵੇ, ਕਿਉਂਕਿ ਸੰਗੀਤ ਰੂਹ ਦੀ ਖੁਰਾਕ ਹੈ, ਕਿਹਨੂੰ ਸੁਣੋਗੇ ਜੀ? ਪੰਜਾਬੀ 'ਚ ਮੈਨੂੰ ਨੁਸਰਤ ਫਤਿਹ ਅਲੀ। ਹਿੰਦੀ ਵੀ ਸੁਣ ਲੈਂਦੇ ਹੋ ਜੀ? ਹਿੰਦੀ ਜਿਵੇਂ ਫਿਲਮ ਕੋਈ ਵੀ ਹੋਵੇ ਜੀ, ਕੁਛ ਵੀ ਹੋਵੇ। ਮੈਂ ਜਾਣੀ ਮੇਰਾ ਬਹੁਤ ਜਿਹੜਾ ਮੈਨੂੰ ਚੰਗਾ ਲੱਗਦਾ ਗੀਤ ਉਹ ਹੈਗਾ ਕਿ ਬੈਜੂ ਬਾਵਰਾ, ਮੇਰੀ ਪਹਿਲੀ ਫਿਲਮ ਜਿਹੜੀ ਮੈਂ 6ਵੀਂ ਜਮਾਤ 'ਚ ਦੇਖੀ ਸੀ, ਤਾਂ ਉਹ 'ਚ ਇੱਕ ਗੀਤ ਆ ਕਿ ਮੋਹੇ ਭੂਲ ਗਏ ਸਾਂਵਰੀਆ, ਨੌਸ਼ਾਦ ਸਾਹਿਬ ਦਾ ਮਿਊਜ਼ਿਕ ਆ, ਉਹ ਮੇਰੇ ਬਹੁਤ ਮਨਪਸੰਦ। ਸਾਹਿਤ ਦੇ ਵਿੱਚ ਬਹੁਤ ਕੁਛ ਹੋ ਚੁੱਕਾ ਜੀ, ਬਹੁਤ ਕਮਾਲ ਦੇ ਕਵੀ ਅੱਜ ਵੀ ਨੇ, ਪਹਿਲੇ ਸਮਿਆਂ ਦੇ ਵੀ ਸੀ। ਕੀ ਮਹਿਸੂਸ ਕਰਦੇ ਹੋ ਕਿ ਪੰਜਾਬੀ ਕਵਿਤਾ ਦੇ ਵਿੱਚ, ਪੰਜਾਬੀ ਸਾਹਿਤ ਦੇ ਵਿੱਚ ਹਲੇ ਕਿਸ ਚੀਜ਼ ਦੀ ਕਮੀ ਮਹਿਸੂਸ ਹੁੰਦੀ ਹੈ ਡਾਕਟਰ ਸਾਹਿਬ? ਸਾਹਿਤ ਕੇ ਕਵਿਤਾ ਕੁਛ ਵੀ ਮੈਂ ਵੱਡਾ ਰੂਪ ਦੇ ਦਿੱਤਾ। ਦੇਖੋ ਇੱਕ ਤਾਂ ਗੱਲ ਹੈ ਕਿ ਸਾਨੂੰ ਜਿੱਦਾਂ ਹੁਣ ਸਾਡੀ ਕਵਿਤਾ ਕਾਫੀ ਅਮੀਰ ਹੈ, ਪਰ ਮੈਂ ਸੋਚਦਾ ਕਿ ਜਿੱਦਾਂ ਸਾਡੇ ਨਜ਼ਮ ਦੀ ਘਾਟ ਆ, ਹੁਣ ਵੀ ਗਜ਼ਲਾਂ ਬਹੁਤ ਲਿਖੀਆਂ ਜਾ ਰਹੀਆਂ, ਲੇਕਿਨ ਜਿਹੜੀ ਇੱਕ ਜਿਹਨੂੰ ਅਸੀਂ ਨਜ਼ਮ ਕਹਿੰਦੇ ਹਾਂ ਪੋਇਮ, ਔਰ ਉਸ ਨਜ਼ਮ ਦੇ ਵਿੱਚ ਜਿਹੜੀ ਪੰਜਾਬ ਦੀ ਲਾਈਫ ਦਾ, ਪੰਜਾਬ ਦੇ ਜੀਵਨ ਦਾ ਚਿੱਤਰ ਬਹੁਤ ਘੱਟ ਹੈ। ਜਿੱਦਾਂ ਹੁਣ ਸਾਡੀ ਕਹਾਣੀ ਆ ਉਹਦੇ ਵਿੱਚ ਪੰਜਾਬੀ ਜੀਵਨ ਦੀ ਜਿਹੜੀਆਂ ਝਲਕਾਂ ਨੇ ਤੁਹਾਨੂੰ ਜ਼ਿਆਦਾ ਮਿਲਦੀਆਂ, ਜਾਂ ਜਿੱਥੋਂ ਦੀ ਪੰਜਾਬ ਲੰਘਦਾ ਉਹਦੀਆਂ, ਲੇਕਿਨ ਸਾਡੀ ਨਜ਼ਮ 'ਚ ਉਹ ਚੀਜ਼ਾਂ ਘੱਟ ਨੇ ਕਿ ਉੱਥੇ ਇੱਕ ਸਾਨੂੰ ਜ਼ਰੂਰਤ ਹੈ ਕਿ ਸਾਡੇ ਕਵੀਆਂ ਨੂੰ ਥੋੜ੍ਹੀ ਜਿਹੀ ਇਹ ਜ਼ਰੂਰਤ ਹੈ ਕਿ ਜਿਵੇਂ ਅਸੀਂ ਹੁਣ ਬਹੁਤੀ ਕਵਿਤਾ ਜਿਹੜੀ ਮੁਸ਼ਾਇਰੇ ਜਾਂ ਕਵੀ ਦਰਬਾਰ ਹੁੰਦੇ ਨਾ, ਉਹਦੇ 'ਚ ਕਈ ਵਾਰੀ ਅਸੀਂ ਉਹਦਾ ਇੱਕ ਪ੍ਰੈਸ਼ਰ ਹੋ ਜਾਂਦਾ ਕਿ ਕਵੀ ਦਰਬਾਰ 'ਚ ਆਹ ਚੀਜ਼ਾਂ ਚੱਲਦੀਆਂ, ਅਤੇ ਇੱਕ ਜਿਹੜੀ ਸੰਜੀਦਗੀ ਵਾਲੀ ਕਵਿਤਾ ਜਿਹੜੀ ਹੋਰ ਸਮਾਧੀ 'ਚ ਲੈ ਕੇ ਲਿਖੀ ਹੋਈ ਕਵਿਤਾ, ਹੋਰ ਗਹਿਰੀ ਕਵਿਤਾ, ਉਹਦੀ ਕਈ ਵਾਰੀ ਘਾਟ ਮਹਿਸੂਸ ਹੁੰਦੀ ਹੈ, ਉਹਦੀ ਲੱਗਦਾ ਕਿਤੇ ਨਾ ਕਿਤੇ ਕਮੀ ਰਹਿੰਦੀ। ਦੂਜਾ ਅਸੀਂ ਕਹਿੰਦੇ ਕਿ ਵੀ ਸਾਡਾ ਜਿਹੜਾ
ਨਾਟਕ ਜੀ ਕਿ ਸਾਡੇ ਨਾਟਕ 'ਚ ਵੀ ਬਹੁਤ ਕੰਮ ਹੋਣ ਵਾਲਾ ਅਤੇ ਨਾਵਲ ਵੀ ਜੀ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ 'ਚ ਤੁਹਾਨੂੰ ਕਿਵੇਂ ਲੱਗਦਾ ਵੀ ਖਾਸ ਕਰ ਨਾਟਕ ਵਿੱਚ ਅਸੀਂ ਮਹਿਸੂਸ ਕਰਦੇ ਹਾਂ ਕਿ ਨਵੇਂ ਬੱਚੇ ਨਾਟਕ 'ਚ ਨਹੀਂ ਆ ਰਹੇ ਸੋ ਇੱਦਾਂ ਜਿਹੜੀ ਸਾਡੀ ਵਾਰਤਕ ਹੈ ਵਾਰਤਕ ਵਿੱਚ ਬਹੁਤ ਕੰਮ ਹੋਣ ਵਾਲਾ ਸਾਡੇ ਮੇਰੇ ਕੋਲ ਜਿਹੜੇ ਕਈ ਬੰਦੇ ਬੱਚੇ ਕਵੀ ਬਣ ਮੈਂ ਕਿ ਤੁਸੀਂ ਜੇ ਕਵੀ ਵੀ ਬਣ ਜਾਓ ਪਰ ਵਾਰਤਕ ਜ਼ਰੂਰ ਲਿਖੋ ਜੀ ਕਿ ਜਿੱਦਾਂ ਤੁਸੀਂ ਮਤਲਬ ਆਪਾਂ ਇਹੀ ਆ ਕਿ ਤੁਸੀਂ ਕੋਈ ਇਹੋ ਜਿਹੇ ਥੀਮ ਲੈ ਕੇ ਲਿਖਦੇ ਹੋ ਕਿ ਸਮਾਂ ਕੀ ਆ ਹੈ ਨਾ ਕਿ ਉਹ ਇਹ ਜਿਹੜੀ ਵਾਰਤਕ ਹੈ ਇਹ ਕਾਫੀ ਸਾਰੇ ਪਾਠਕ ਔਰ ਇੱਕ ਗਿਆਨ ਸਾਹਿਤ ਸਾਡੇ ਪੈਦਾ ਹੁੰਦਾ ਜਿਹਨਾਂ ਸਾਡੀ ਸਾਰੀ ਜਿਹੜੀ ਸਾਰੇ ਭਾਈਚਾਰੇ ਦਾ ਜਿਹੜਾ ਆਤਮਕ ਪੱਧਰ ਜਾਂ ਉਹਨਾਂ ਦਾ ਬੌਧਿਕ ਪੱਧਰ ਉੱਚਾ ਹੁੰਦਾ ਸੋ ਇਹ ਚੀਜ਼ਾਂ ਔਰ ਬਾਲ ਸਾਹਿਤ ਸਾਡੇ ਕੋਲ ਬਹੁਤ ਖੀਣ ਆ ਕਿ ਜਿਹੜਾ ਹੈ ਵੀ ਆ ਉਹ ਬਹੁਤ ਸਮਝ ਲਓ ਉੱਦਾਂ ਪ੍ਰੇਰਨਾ ਨੂੰ ਟੁੰਬੜ ਵਾਲਾ ਨਹੀਂ ਹੈਗਾ ਕਿ ਤੁਸੀਂ ਕੋਈ ਅੰਗਰੇਜ਼ੀ ਕਿਤਾਬ ਚੁੱਕ ਲਓ ਸੱਤਵੀਂ ਅੱਠਵੀਂ ਦੀ ਸਾਡੀ ਚੁੱਕ ਲਓ ਤੁਸੀਂ ਦੇਖ ਲਓਗੇ ਵੀ ਉਹ ਜਿਹੜਾ ਉੱਥੇ ਇੱਕ ਬਾਲ ਸਾਹਿਤ ਆ ਅਤੇ ਸਾਡਾ ਬਾਲ ਸਾਹਿਤ ਤੁਸੀਂ ਬਹੁਤ ਫਰਕ ਮਹਿਸੂਸ ਕਰੋ ਡਾਕਟਰ ਸਾਹਿਬ ਇਹ ਗੱਲ ਇਹ ਕਥਨ ਇਹ ਧਾਰਨਾ ਇਹ ਕਿੱਥੋਂ ਕੁ ਤੱਕ ਜਾਇਜ਼ ਹੈ ਲੋਕ ਕਹਿੰਦੇ ਹੈ ਕਿ ਪੰਜਾਬੀ ਦਾ ਕਵੀ ਹੋਣਾ ਪੰਜਾਬੀ ਦਾ ਗੀਤਕਾਰ ਹੋਣਾ ਪੰਜਾਬੀ ਦਾ ਰਾਈਟਰ ਹੋਣਾ ਲੇਖਕ ਹੋਣਾ ਆਪਣੇ ਆਪ ਦੇ ਵਿੱਚ ਸਿਰ ਲੂਣੀ ਚੱਟਣ ਵਾਲਾ ਕੰਮ ਹੈ ਉਹਦਾ ਕਿਤੇ ਬਹੁਤਾ ਕੀਤਿਆਂ ਮੁੱਲ ਨਹੀਂ ਪੈਂਦਾ ਜਦੋਂ ਕਿ ਅੰਗਰੇਜ਼ੀ ਦੇ ਵਿੱਚ ਕੋਈ ਬੰਦਾ ਇੱਕ ਪੋਇਮ ਲਿਖ ਦੇਵੇ ਇੱਕ ਕਿਤਾਬ ਲਿਖ ਦੇਵੇ ਸਾਰੀ ਉਮਰ ਉਸ ਤੋਂ ਰੋਜ਼ੀ ਰੋਟੀ ਚਲਾ ਸਕਦਾ ਕਿੰਨੀ ਕੁ ਸੱਚਾਈ ਹੈ ਜੀ ਇਸ ਗੱਲ 'ਚ ਇਹਦੇ 'ਚ ਬਹੁਤ ਸੱਚਾਈ ਆ ਕਿ ਦੇਖੋ ਹੁੰਦਾ ਹੈ ਕਿ ਤੁਹਾਡੇ ਕਿੰਨੇ ਅੰਗਰੇਜ਼ੀ ਦਾ ਤਾਂ ਖੈਰ ਅੰਗਰੇਜ਼ੀ ਦੇ ਕਿੰਨਿਆਂ ਦੇਸ਼ਾਂ ਹਾਂ ਕੋਈ ਵੀ ਕਿੰਨਿਆਂ ਦੇਸ਼ਾਂ 'ਚ ਅੰਗਰੇਜ਼ੀ ਪੜ੍ਹੀ ਜਾਂਦੀ ਹੈ ਨਾ ਕਿ ਸਾਡੀ ਲੈਂਗੁਏਜ ਹੁਣ ਸਾਡੇ ਤਾਂ ਪਹਿਲੋਂ ਹੀ ਇੱਕ ਪਾਸੇ ਸਾਡਾ ਲਹਿੰਦਾ ਪੰਜਾਬ ਇੱਕ ਪਾਸੇ ਚੜ੍ਹਦਾ ਪੰਜਾਬ ਉਹ ਲਿਪੀਆਂ ਦਾ ਫਰਕ ਹੈ ਤੋ ਸਾਡੀ ਕਿਤਾਬ ਦਾ ਕਿੰਨਾ ਕੁ ਘੇਰਾ ਹੋ ਸਕਦਾ ਤੁਹਾਡੇ ਕਿੰਨੇ ਕੁ ਪਾਠਕ ਹੋ ਸਕਦੇ ਆ ਸੋ ਉਸ ਗੱਲ ਨਾਲ ਹੀ ਫਰਕ ਪੈਂਦਾ ਦੂਜਾ ਹੁੰਦਾ ਕਿ ਕਿਸੇ ਕੌਮ ਨੂੰ ਕਿਸੇ ਭਾਈਚਾਰੇ ਨੂੰ ਪੜ੍ਹਨ ਦੀ ਆਦਤ ਹੁੰਦੀ ਕਿਸੇ ਨੂੰ ਕਿੰਨੀ ਕੁ ਕਿੰਨੇ ਕੁ ਲੋਕ ਪੜ੍ਹਨ ਵਾਲੇ ਆ ਸੋ ਉਸ ਗੱਲ 'ਤੇ ਬਹੁਤ ਪੈਂਦਾ ਹੁਣ ਸਾਡੇ ਕੋਈ ਸਾਡੇ ਅਸੀਂ ਜਿਹੜੀ ਵੀ ਅਸੀਂ ਸਿਰਫ ਕਵਿਤਾ 'ਤੇ ਗੁਜ਼ਾਰਾ ਕਰ ਲਈਏ ਤਾਂ ਉਹ ਸੰਭਵ ਨਹੀਂ ਆ ਕਿ ਅਸੀਂ ਸਾਰੇ ਡਾਕਟਰ ਸੁਰਜੀਤ ਨੌਕਰੀਆਂ ਮਹਿਸੂਸ ਕਰਦੇ ਹਾਂ ਬਿਲਕੁਲ ਨੌਕਰੀ ਮੈਂ 32 ਸਾਲ ਨੌਕਰੀ ਕੀਤੀ ਤਾਂ ਉਹ ਸਿਰਫ ਕਵਿਤਾ 'ਤੇ ਜਾਂ ਹੁਣ ਜਿਵੇਂ ਜਿਹਨਾਂ ਨੇ ਕੀਤਾ ਵੀ ਉਹ ਜਾਂ ਅਨੁਵਾਦ ਕਰਦੇ ਰਹੇ ਦਵਿੰਦਰ ਸਤਿਆਰਥੀ ਵੀ ਉਹਨੂੰ ਸੁਖਬੀਰ ਉਹਨਾਂ ਨੇ ਕੀਤਾ ਉਹਨਾਂ ਨੇ ਵੀ ਨਾਲ ਲਿਖੇ ਪਰ ਬਹੁਤ ਸਾਰਾ ਅਨੁਵਾਦ ਕਰਨਾ ਪਿਆ ਕਿ ਅਨੁਵਾਦ 'ਚੋਂ ਪੈਸਾ ਕਮਾਇਆ ਤਾਂ ਸਿਰਫ ਕਵੀ ਨਾਵਲ ਕਾਰਨ ਹੈ ਕਿ ਅਸੀਂ ਪਾਠਕ ਨਹੀਂ ਪੈਦਾ ਕਰ ਸਕੇ ਕੀ ਕਾਰਨ ਕੀ ਹੈ ਨਹੀਂ ਇੱਕ ਤਾਂ ਭਾਸ਼ਾ ਦੇ ਕਿੰਨੇ ਪਾਠਕ ਨੇ ਤੁਹਾਡੇ ਕਿੰਨੇ ਲੋਕਾਂ ਦੀ ਜਿਵੇਂ ਕਿ ਵੀ ਆਪਾਂ ਵੀ ਇਹੋ ਆਪਾਂ ਕਹੀਏ ਵੀ 10-12 ਕਰੋੜ ਲੋਕਾਂ ਦੀ ਭਾਸ਼ਾ ਹੈ ਨਾ ਤਾਂ ਪਹਿਲਾਂ ਸਾਡੇ ਚਲੋ ਆਪਾਂ ਕਹਿੰਦੇ ਵੀ 8 ਕਰੋੜ ਤਾਂ ਸਾਨੂੰ ਪੜ੍ਹ ਹੀ ਨਹੀਂ ਸਕਦੇ ਹੈ ਨਾ ਅਤੇ ਬਾਕੀ ਜਿਹੜੇ ਉਹਨਾਂ ਵਿੱਚੋਂ ਫਿਰ ਇੱਕ ਉਹ ਲੋਕ ਬਣਨਗੇ ਜਿਹੜੇ ਪੜ੍ਹਨ ਵਾਲੇ ਅਤੇ ਜਿਹੜੇ ਕਿੰਨੇ ਕੁ ਪੜ੍ਹਨ ਵਾਲੇ ਆ ਜਾਂ ਕਿੰਨੀ ਕੁ ਸਾਡੇ ਪੁਸਤਕ ਸੱਭਿਆਚਾਰ ਕਿੰਨਾ ਕੁ ਸੋ ਉਸ ਗੱਲ 'ਤੇ ਬਹੁਤ ਜਾਣੀ ਆਸ਼ਰਿਤ ਆ ਚੀਜ਼ਾਂ ਡਾਕਟਰ ਸਾਹਿਬ ਕਦੇ ਇਹ ਗੱਲ ਮਹਿਸੂਸ ਕੀਤੀ ਹੈ ਕਿ ਅਸੀਂ ਭਾਵੇਂ ਕੋਈ ਪੰਜਾਬੀ ਦਾ ਮੁਸ਼ਾਇਰਾ ਕਰੀਏ ਕੋਈ ਕਵੀ ਦਰਬਾਰ ਹੋਵੇ ਕੋਈ ਵਿਦਵਾਨ ਲੋਕ ਸਿਰ ਜੋੜ ਕੇ ਵਿਚਾਰਾਂ ਭਾਸ਼ਾ ਦੇ ਵਾਸਤੇ ਕਰ ਰਹੇ ਹੋਣ ਨੌਜਵਾਨ ਪੀੜ੍ਹੀ ਦਾ ਕੋਈ ਬਹੁਤਾ ਵੱਡਾ ਹਿੱਸਾ ਜਾਂ ਯੋਗਦਾਨ ਨਹੀਂ ਹੁੰਦਾ ਉਹਨਾਂ ਦੀ ਗੈਰ ਹਾਜ਼ਰੀ ਕਦੇ ਰੜਕੀ ਹੈ ਜੀ ਗੈਰ ਹਾਜ਼ਰੀ ਅਸੀਂ ਇੱਕ ਵਾਰੀ ਜਾਣੀ ਜਦੋਂ ਮੈਂ ਇੱਥੇ ਪੰਜਾਬ ਸਾਹਿਤ ਅਕੈਡਮੀ ਵੱਲੋਂ ਅਸੀਂ ਕੀਤਾ ਸੀ ਫੰਕਸ਼ਨ ਉਹ 'ਚ ਅਸੀਂ ਕੀਤਾ ਕਿ 25 ਸਾਲ ਤੋਂ ਹੇਠਾਂ ਦੇ ਲੇਖਕਾਂ ਦੀ ਇੱਕ ਦਾ ਉਤਸਵ ਤੋ ਉਹ ਵੈਸੇ ਹੌਸਲੇ ਵਾਲੀ ਗੱਲ ਸੀ ਕਿ ਕਾਫੀ ਜਿਹੜੇ ਬੱਚੇ ਸੀ ਉਹ ਆਏ ਸਾਡੇ ਜਾਣੀ ਉਹਦੇ ਵਿੱਚ ਸ਼ਾਮਿਲ ਹੋਏ ਸੋ ਮੈਂ ਸਮਝਦਾ ਕਿ ਜਿੱਦਾਂ ਖਾਸ ਕਰਕੇ ਜਿਹੜੇ ਪਿੰਡਾਂ 'ਚੋਂ ਬੱਚੇ ਉੱਠਦੇ ਕਾਲਜਾਂ 'ਚੋਂ ਆਉਂਦੇ ਕਿ ਉਹ ਉਹਨਾਂ ਦੇ ਵਿੱਚ ਸਾਹਿਤ ਦੀ ਕਿ ਇੱਕ ਸਾਹਿਤ ਪੰਜਾਬ ਦੀਆਂ ਫਿਜ਼ਾਵਾਂ 'ਚ ਘੁਲਿਆ ਹੋਇਆ ਤਾਂ ਹੈ ਆ ਮਤਲਬ ਭਾਵਾਂ ਜੋ ਵੀ ਸਕੀਏ ਲੇਕਿਨ ਜਿਹੜੀ ਪੰਜਾਬ ਦਾ ਲੋਕ ਗੀਤ ਆ ਪੰਜਾਬ ਜਿਹੜਾ ਪੰਜਾਬੀ ਬੰਦਾ ਹੀ ਆਪਣੇ ਆਪ ਵਿੱਚ ਕਿ ਉਹਦੀ ਤੁਸੀਂ ਗੱਲਬਾਤ 'ਚੋਂ ਉਹਦੇ ਹਾਸੇ ਠੱਠੇ 'ਚੋਂ ਉਹ ਸਾਹਿਤ ਲੱਭ ਸਕਦੇ ਜਾਂ ਮੰਨ ਲਓ ਮੈਂ ਕਹਿੰਦਾ ਵੀ ਸਾਡਾ ਧਾਰਮਿਕ ਵਿਰਸਾ ਹੀ ਹੈ ਕਿ ਇੱਕ ਗੁਰਬਾਣੀ ਅਸੀਂ ਸਾਡੇ ਕੰਨਾਂ 'ਚ ਪੈਂਦੀ ਰਹਿੰਦੀ ਆ ਅਤੇ ਉਹ ਵੀ ਚੀਜ਼ਾਂ ਸਾਨੂੰ ਸਾਹਿਤਕਤਾ ਵਿੱਚ ਕੁਛ ਨਾ ਕੁਛ ਸਾਡੇ ਐਡ ਕਰਦੀਆਂ ਤੋ ਸ਼ਾਇਦ ਬਹੁਤ ਇੰਨੇ ਨਿਰਾਸ਼ ਹੋਣ ਵਾਲੀ ਗੱਲ ਨਹੀਂ ਸਾਨੂੰ ਕਾਲਜਾਂ ਜਾਓ ਤੁਹਾਨੂੰ ਬੱਚੇ ਜ਼ਰੂਰ ਮਿਲ ਜਾਂਦੇ ਜਿਹੜੇ ਤੁਹਾਨੂੰ ਪਿਆਰ ਕਰਦੇ ਆ ਜਾਂ ਤੁਹਾਨੂੰ ਸੁਣਨਾ ਚਾਹੁੰਦੇ ਆ
ਜਾਣ ਦੇ ਮਨ 'ਚ ਇੱਕ ਰੀਝ ਪੈਦਾ ਹੁੰਦੀ ਹੈ ਜੀ। ਸੋ ਜ਼ਰੂਰਤ ਇਹੀ ਹੈ ਕਿ ਅਸੀਂ ਥੋੜ੍ਹਾ ਜਿਹਾ ਆਪਣੇ ਵਿੱਦਿਅਕ ਅਦਾਰਿਆਂ ਨੂੰ ਅਸੀਂ ਹੋਰ ਇਹਨਾਂ ਚੀਜ਼ਾਂ ਨਾਲ ਜੋੜ ਸਕੀਏ ਅਤੇ ਉਹਨਾਂ 'ਚ ਅਸੀਂ ਵੱਧ ਦਿਲਚਸਪੀ ਲਈਏ, ਔਰ ਸਾਡੇ ਅਧਿਆਪਕਾਂ ਦੇ ਵੀ ਕੋਈ ਇੱਦਾਂ ਦੇ ਵਰਕਸ਼ਾਪਾਂ ਲੱਗਣ ਜਿੱਥੇ ਉਹਨਾਂ ਨੂੰ ਸਾਹਿਤ ਦੀ ਕੋਈ ਲਗਨ ਲਾ ਸਕੀਏ। ਤੋ ਸ਼ਾਇਦ ਇਹ ਸਾਰਾ ਕੁਛ ਅਸੀਂ ਇਹਦੇ ਵਿੱਚ ਆਸ ਵਾਲੀਆਂ ਚੀਜ਼ਾਂ ਪੈਦਾ ਹੋ ਜਾਣ। ਡਾਕਟਰ ਸਾਹਿਬ ਬਿਲਕੁਲ ਆਸਵੰਦ ਹੋਣਾ ਚਾਹੀਦਾ। ਸੋ ਜਾਂਦੇ ਜਾਂਦੇ ਅਖੀਰ ਦੇ ਵਿੱਚ ਆਪਣੇ ਕੋਲ ਮਿੰਟ ਕੁ ਦਾ ਟਾਈਮ ਫਰੇਮ ਹੋਰ ਰਹਿ ਗਿਆ। ਜਿਹੜੇ ਦਰਸ਼ਕ ਇਸ ਵਕਤ ਤੁਹਾਨੂੰ ਪ੍ਰਾਈਮ ਏਸ਼ੀਆ ਦੇ ਰਾਹੀਂ ਦੂਰ ਦਰੇਡੇ ਵੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਮੈਂ ਸਾਰੇ ਮੈਂ ਬਸ ਗੱਲ ਤਾਂ ਉਸੇ ਨਿਰੰਤਰਤਾ ਵਿੱਚ ਹੀ ਮੈਂ ਕਹਿਣੀ ਚਾਹੁੰਦਾ ਕਿ ਜਿਸ ਤਰ੍ਹਾਂ ਕਿਸੇ ਵੀ ਸਭ ਤੋਂ ਸਾਡੇ ਲਈ ਬਹੁਤ ਵੱਡਾ ਜਿਹੜਾ ਇੱਕ ਸਮਝ ਲਓ ਕਿ ਸਾਨੂੰ ਦਿਖਾਈ ਦੇ ਰਿਹਾ ਉਹ ਸਾਡਾ ਸਰੋਕਾਰ ਭਾਸ਼ਾ ਆ, ਸਾਡੀ ਬੋਲੀ ਆ, ਜਿਹ 'ਚੋਂ ਦਿਨ ਬ ਦਿਨ ਯਾਨੀ ਅਸੀਂ ਇੱਦਾਂ ਮਹਿਸੂਸ ਕਰਦੇ ਹਾਂ ਕਿ ਸਾਡੇ ਲਫਜ਼ ਵੀ ਕਿਰਦੇ ਜਾ ਰਹੇ, ਸਾਡੇ ਵਾਕਾਂ 'ਚ ਅੰਗਰੇਜ਼ੀ ਦੇ ਸ਼ਬਦ ਵੱਧਦੇ ਜਾ ਰਹੇ ਆ, ਅਤੇ ਸਾਡੀ ਜਿਹੜੀ ਸਾਡੇ ਬੋਲਚਾਲ ਜਾਂ ਸਾਡੀ ਇੱਕ ਸਾਡੇ ਲਈ ਫੈਸ਼ਨ ਹੋ ਗਿਆ ਕਿ ਅਸੀਂ ਜੇ ਪੰਜਾਬੀ ਬੋਲਾਂਗੇ ਤਾਂ ਸਾਨੂੰ ਲੱਗਦਾ ਸਾਡਾ ਰੁਤਬਾ ਥੋੜ੍ਹਾ ਲੱਗਦਾ ਕਿ ਬਹੁਤਾ ਪੜ੍ਹਿਆ ਲਿਖਿਆ ਇਨਸਾਨ ਨਹੀਂ ਹੈ ਜਾਂ ਮਤਲਬ ਬਿਲਕੁਲ ਉਹਦਾ ਇੱਕ ਇੱਦਾਂ ਦਾ ਇੱਦਾਂ ਦਾ ਪ੍ਰਭਾਵ ਬਣਦਾ। ਸੋ ਮੈਂ ਇਹੀ ਬਸ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਭਾਸ਼ਾਵਾਂ ਸਿੱਖੋ, ਅੰਗਰੇਜ਼ੀ ਬਹੁਤ ਸਿੱਖੋ, ਹਿੰਦੀ ਬਹੁਤ ਸਿੱਖੋ, ਉਰਦੂ ਬਹੁਤ ਸਿੱਖੋ, ਸਪੈਨਿਸ਼, ਫ੍ਰੈਂਚ, ਲੇਕਿਨ ਉਹ ਮਾਂ ਬੋਲੀ ਦੀ ਕੀਮਤ 'ਤੇ ਨਹੀਂ, ਕਿ ਮਾਂ ਬੋਲੀ ਬਹੁਤ ਜ਼ਰੂਰੀ ਆ, ਔਰ ਜਿਹੜੇ ਪੰਜਾਬ 'ਚ ਵੱਸਦੇ ਆ ਉਹਨਾਂ ਲਈ ਤਾਂ ਹੋਰ ਬੋਲੀਆਂ ਨੂੰ ਰਸਤਾ ਵੀ ਪੰਜਾਬੀ 'ਚੋਂ ਹੋ ਕੇ ਜਾਊਗਾ ਕਿ ਜੇ ਤੁਸੀਂ ਸੋਹਣੀ ਅੰਗਰੇਜ਼ੀ ਵੀ ਸਿੱਖਣੀ ਆ ਤਾਂ ਤੁਹਾਨੂੰ ਜੇ ਤੁਸੀਂ ਮਾਂ ਬੋਲੀ ਪੜ੍ਹੇ ਹੋਵੋਗੇ ਤਾਂ ਤੁਹਾਨੂੰ ਅੰਗਰੇਜ਼ੀ ਵੀ ਤਾਂ ਆਏਗੀ, ਔਰ ਤਾਂ ਹੀ ਤੁਸੀਂ ਉਸ ਭਾਸ਼ਾ ਦੇ ਵਿੱਚ ਨਿਪੁੰਨ ਹੋਵੋਗੇ। ਜਿਵੇਂ ਸੇਖੋਂ ਸਾਹਿਬ ਵਰਗੇ ਲੋਕ ਜਿਹਨੇ ਹੀਰ ਵਾਰਸ ਸ਼ਾਹ ਦਾ ਅਨੁਵਾਦ ਕੀਤਾ, ਉਹਨਾਂ ਨੇ ਕੋਈ ਕੋਨਵੈਂਟ ਸਕੂਲ 'ਚ ਨਹੀਂ ਪੜ੍ਹੇ ਸੀਗੇ, ਉਹ ਇੱਕ ਆਮ ਸਕੂਲ 'ਚ ਪੜ੍ਹੇ ਸੀ। ਤੋ ਡਾਕਟਰ ਸਾਹਿਬ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਸਮਾਂ ਸਮਾਪਤ ਹੋ ਗਿਆ ਜੀ। ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚੋਂ ਅਸੀਂ ਧੰਨਵਾਦ ਕਰਦੇ ਹਾਂ। ਫਿਰ ਕਦੇ ਸਬੱਬ ਬਣਿਆ, ਸਮਾਂ ਮਿਲਿਆ, ਤੁਹਾਡੇ ਨਾਲ ਫਿਰ ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਇੱਕ ਸਮੁੰਦਰ ਹੈ, ਉਸ ਦੇ ਵਿੱਚੋਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ ਜਾਣ। ਧੰਨਵਾਦ ਜੀ। ਜੀ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਦੋਸਤੋ, ਉਮੀਦ ਨਹੀਂ, ਯਕੀਨ ਹੈ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਕੀਤੀ ਗੱਲਬਾਤ ਚੰਗੀ ਲੱਗੀ ਹੋਏਗੀ। ਡਾਕਟਰ ਸਾਹਿਬ ਨੇ ਇਸ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਬਹੁਤ ਕੀਮਤੀ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰਨੀਆਂ ਰਹਿ ਵੀ ਗਈਆਂ ਨੇ, ਕਿਉਂਕਿ ਸਮੇਂ ਦੀ ਸੀਮਾ ਹੋਇਆ ਕਰਦੀ ਹੈ। ਪਰ ਫਿਰ ਵੀ ਮੈਂ ਮਹਿਸੂਸ ਕਰ ਰਿਹਾ ਕਿ ਇਸ ਸਮੇਂ ਦਾ ਅਸੀਂ ਪਲ ਪਲ ਤੁਹਾਡੇ ਲਈ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾਈ ਜਾ ਸਕੇ। ਇਸ ਗੱਲਬਾਤ ਦੇ ਪ੍ਰਤੀ ਤੁਹਾਡੀ ਕੋਈ ਰਾਏ ਹੋਵੇ, ਕੋਈ ਗਿਲਾ ਹੋਵੇ, ਕੋਈ ਸ਼ਿਕਵਾ ਹੋਵੇ, ਕੋਈ ਸ਼ਿਕਾਇਤ ਹੋਵੇ, ਲਿਖ ਭੇਜਿਓ, ਅਸੀਂ ਉਡੀਕ ਵਿੱਚ ਹੋਵਾਂਗੇ ਅਤੇ ਤੁਹਾਡਾ ਹਰ ਸੁਝਾਅ, ਹਰ ਸ਼ਿਕਾਇਤ ਸਿਰ ਮੱਥੇ ਰਹੇਗੀ। ਜਾਣ ਤੋਂ ਪਹਿਲਾਂ ਕਹਿਣਾ ਚਾਹੁੰਦਾ ਕਿ ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਕੱਲ੍ਹ ਫਿਰ ਕਿਸੇ ਨਵੇਂ ਅਤੇ ਨਵੇਕਲੇ ਪ੍ਰੋਗਰਾਮ ਨਾਲ ਮੁੜ ਹਾਜ਼ਰ ਹੋਵਾਂਗਾ। ਉਦੋਂ ਤੱਕ ਵੇਖਦੇ ਰਹੋ ਪ੍ਰਾਈਮ ਏਸ਼ੀਆ, ਤੁਹਾਡਾ ਆਪਣਾ, ਤੁਹਾਡੇ ਲਈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ।